सो साबका डीजीपी समूहित सैनी ते रिटायर्ड जस्टिस रणजीत सिंह ने वड्डा गंभीर इल्जाम लाया कि उन्हें कहा कि सैनी ने जजा नूं डराउण ते धमकाउण दीआं कोशिशां कीतीआं। इन्ना ही नहीं, कई फर्जी गल्लां रिकॉर्ड भी करवाईआं सन, पर उस वक्त सैनी खिलाफ सरकार ने कोई कार्रवाई नहीं कीती सी। उन्हें कहा कि कानून सब तो उपर है, हर कोई भी कानून के दायरे विच आउंदा, ते इस लई सैनी नाल भी आम मुजरमां कार्रवाई होनी चाहीदी है। सो यह गल है कि जिहड़ियां जाली गल्लां सीगियां कि किसी बंदे दी आपस विच कॉल रिकॉर्ड करा देनी कि फलाना बंदा पैसे मंग रहा, वह है वह कर रहा है, तो उस नूं फिर इस गल दे उत्ते कर देना, तो जुडिशरी वालों का नोटिस भी लिया जांदा सीगा। पर यह गल बाद दे विच सामने आ गई सी कि तमाम जिहड़ियां इह कॉलां ने ओह जिहड़ियां ने जाली सिद्ध होईआं सीगियां। सो कोविड कारण पंजाब च मौत दर भारत च सब तो वध है। सो यह गल सामने आई है कि पंजाब विच मौत दर पूरे देश विच जिथे सब तो वध हो चुकी है, 10 सितंबर तक मौत दा अंकड़ा 2000 पार कर चुका है। पंजाब विच इस वेले कोरोना वायरस दे 100 मरीजां पिछे 3 लोकां दी मौत हो रही है। सो पंजाब विच कोविड दे बनाए गए माहरां दे पैनल दे मुखी डाक्टर के तलवार मुताबक पंजाब विच मौत दी दर ने महाराष्ट्र वर्गे सूबयां नूं वी पिछे छड्ड दित्ता, ते इस वेले महाराष्ट्र ते गुजरात दी मौत दी दर कोई 2.95 अते पंजाब दी 3%। सो मारा दा कहना कि मौत दर पिछे कुछ दिनां विच ही वधी है, ते पिछले एक दिन विच 106 मौतां होईआं ने, जदकि लगातार एक दिन विच मौतां दा अंकड़ा 70 तों उपर जा चुका है। गुआंढी सूबे हरियाणा विच मौत दी दर 1.1% है, कुल मौतां दी गिणती 850 तों वध है, यानी कि पंजाब विच कुल मौतां दुगणियां नालों वध ने। 10 सितंबर तक हरियाणा विच 83,000 तों वध लोकां दी कोरोना पीड़ित ने, जबकि पंजाब विच इन्हां दी गिणती 70,000 तों घट है, यानी कि कुल मामले पंजाब तों हरियाणा विच ज्यादा ने, ते पर मौतां दी गिणती घट है। सो हिमाचल विच तां बिल्कुल ही 0.8% है, ते नाले ठंड दी गल है। सो आपां पहलां जलंधर चलदे आं, अरजीत भास्कर जी मेरे नाल ने। भास्कर साहब सत श्री अकाल जी। सत श्री अकाल जी। भास्कर साहब, हाई कोर्ट वल्लों बीएमसी नूं फटकार तो बाद हुण किधर नूं जावेगी जिहड़ी है कंगना रनौत मामले दी राजनीति? बीएमसी यानी कि बॉम्बे म्यूनसिपल कारपोरेशन। जी जी, बिल्कुल ठीक कह रहे हो तुसीं। ऐ सवाल अज सारिआं दे सामने खड़िआ है कि चलो कंगना ने शिवसेना सरकार नूं ललकारिआ, की उखाड़ लोगे? मैं मुंबई आ रही हां 9 तारीख नूं, देखदे आं की कर लोगे। मुंबई किसी दे बाप की नहीं है। फिर उस तों बाद संजय राउत ने कहा ये है क्या हरामखोर, यानी उस तों बाद मुंबई जाती है कल कंगना रनौत, तो उस तों पहले ही ओहदा जिहड़ा पाटी हिल दे विच ऑफिस कम रेजिडेंट सीगा ओहनूं ढा दित्ता जांदा है, एक नोटिस नहीं दित्ता जांदा। ਉਥੋਂ ਹੀ ਕਾਰ ਦੇ ਵਿਚ ਉਹਨਾਂ ਦੇ ਵਕੀਲ ਪਟੀਸ਼ਨ ਫਾਈਲ ਕਰਦੇ ਨੇ, ਉਸ ਪਟੀਸ਼ਨ ਉੱਤੇ ਅੱਜ ਸੁਣਵਾਈ ਹੁੰਦੀ ਹੈ ਔਰ ਬੀਐਮਸੀ ਨੂੰ ਫਟਕਾਰ ਮਿਲਦੀ ਹੈ। ਇਹ ਸਾਰੀ ਗੱਲਾਂ ਦੇ ਵਿਚ ਚਲੋ ਜਿਹੜਾ ਉਹਨਾਂ ਬੰਗਲਾ ਜਾਂ ਆਫਿਸ ਟੁੱਟਣਾ ਸੀਗਾ ਉਹ ਤੇ ਟੁੱਟ ਗਿਆ, ਪਰ ਟੁੱਟਣ ਤੋਂ ਬਾਅਦ ਅੱਗੇ ਕੀ ਹੋਏਗਾ? ਹੁਣ ਕਈ ਟੀਵੀ ਚੈਨਲਾਂ ਦੇ ਵਿਚ ਹੈਡਲਾਈਨ ਆ ਰਹੀ ਹੈ ਕੰਗਨਾ ਤਿਆਰ ਹੈ ਆਰ ਪਾਰ ਕੇ ਲਈ, ਯਾਨੀ ਇਹ ਆਰ ਪਾਰ ਕੀ ਹੈ? ਜਿਸ ਤਰੀਕੇ ਜਿਹੜਾ ਮੀਡੀਆ ਆਪਣੀ ਚੱਲ ਪਈ ਟ੍ਰਾਇਲ, ਉਹ ਵੀ ਆਰ ਪਾਰ ਵਾਲਾ ਬੜਾ ਟੇਢਾ ਜਿਹਾ ਕੰਮ ਹੈ। ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਔਰ ਇੱਥੇ ਤੱਕ ਕਿ ਕੰਗਨਾ ਦਾ ਹਰ ਮਹਾਦੇਵ ਕਹਿਣਾ, ਹਾਂਜੀ ਉਹ ਵੀ ਇੱਕ ਗੱਲ ਹੈ। ਇੱਕ ਦੂਜੇ ਪਾਸੇ ਮੈਂ ਅੱਜ ਵੀਡੀਓ ਪਾਈ ਹੈ, ਮੇਰੇ ਕੋਲ ਪਹੁੰਚੀ ਹੈ। ਮੀਡੀਆ ਜਿਹੜਾ ਉਹ ਵਿਚਾਰਾ ਪੋਸਟਮੈਨ ਜਾਂਦਾ ਕੋਈ ਚਿੱਠੀ ਲੈਣ, ਉਹਨੂੰ ਘੇਰ ਲਿਆ, ਆਪਣੇ ਕਿਉਂ ਤੋੜਾ, ਕੈਸੇ ਤੋੜਾ, ਕਿਉਂ ਕਿਹਾ ਕੀ ਹੈ ਕੰਗਨਾ ਨੇ ਐਸਾ? ਵੀ ਇੰਨਾ ਹੀ ਨੀ ਪਤਾ ਪੱਤਰਕਾਰਾਂ ਨੂੰ ਕਿ ਇੱਕ ਮਜ਼ਦੂਰ ਬੰਦੇ ਨੂੰ ਜਾਂ ਜੇ ਜੂਨੀਅਰ ਬੰਦੇ ਨੂੰ ਕੀ ਪਤਾ ਵੀ ਕੌਣ ਤੋੜ ਰਿਹਾ ਤੁਸੀਂ? ਨਹੀਂ ਬਿਲਕੁਲ ਠੀਕ ਕਹਿ ਰਹੇ ਦਨੇਵਾਲੀਆ ਸਾਹਿਬ, ਮੀਡੀਆ ਦਾ ਵੀ ਹਾਲ ਬੜਾ ਮਾੜਾ ਹੈ। ਇੱਕ ਤੇ ਚੁਟਕਲਾ ਵੀ ਬਣ ਗਿਆ ਜਿਵੇਂ ਹੁਣ ਸੁਸ਼ਾਂਤ ਸਿੰਘ ਰਾਜਪੂਤ ਦੇ ਕੇਸ ਤੋਂ ਜਲਦੀ ਵਿਹਲਾ ਹੋਏ ਮੀਡੀਆ, ਕਿਉਂਕਿ ਬਾਅਦ ਚੋਂ ਡਿਲੀਵਰੀ ਵੀ ਕਰਾਨੀ ਹੈ ਦੋ ਅਭਿਨੇਤਰੀਆਂ ਦੀ, ਜਿਹਦੇ ਵਿਚ ਵਿਰਾਟ ਕੋਹਲੀ ਦੇ ਘਰ ਵੀ ਡਿਲੀਵਰ ਹੋਏ ਆਪਣੇ ਜਿਹੜੀ ਅਨੁਸ਼ਕਾ ਸ਼ਰਮਾ ਦੀ। ਹਾਂ ਅਨੁਸ਼ਕਾ ਸ਼ਰਮਾ ਦੀ ਤੇ ਦੂਜੇ ਕਰੀਨਾ ਖਾਨ ਦੀ, ਯਾਨੀ ਇੰਨਾ ਕੁ ਮਜ਼ਾਕ ਉੜ ਗਿਆ ਮੀਡੀਆ ਦਾ। ਔਰ ਜਿਸ ਤਰੀਕੇ ਨਾਲ ਤੁਸੀਂ ਦੇਖਿਆ ਹੋਏਗਾ ਪਿੱਛੇ ਇੱਕ ਪੱਤਰਕਾਰ ਹੈਗੇ ਨੇ ਜਿਨ੍ਹਾਂ ਨੇ ਰਿਜ਼ਾਈਨ ਕੀਤਾ ਸੀਗਾ ਰਿਪਬਲਿਕ ਟੀਵੀ ਤੇ, ਔਰ ਉਹ ਰਿਜ਼ਾਈਨ ਹੀ ਇੰਨਾ ਵਾਇਰਲ ਹੋ ਗਿਆ
ਕੀ ਨਿਊਜ਼ ਲਾਂਡਰੀ ਵਰਗੀ ਵੈਬਸਾਈਟ ਨੇ ਉਹਨਾਂ ਦਾ ਇੰਟਰਵਿਊ ਲਿਆ ਔਰ ਇੰਟਰਵਿਊ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਰਿਪਬਲਿਕ ਟੀਵੀ ਦੇ ਸੀਈਓ ਯਾਨੀ ਅਰਨਬ ਗੋਸਵਾਮੀ ਉਹਨਾਂ ਨੂੰ ਇੰਸਟ੍ਰਕਸ਼ਨ ਦਿੰਦੇ ਸੀ ਵੀ ਇਹ ਪੰਗਾ ਪਾ ਦੋ ਇਹ ਸਵਾਲ ਪੁੱਛੋ ਕਿਸੇ ਵੀ ਤਰੀਕੇ ਨਾਲ ਕਾਂਗਰਸ ਨੂੰ ਘੇਰਨ ਦੀ ਕੋਸ਼ਿਸ਼ ਕਰੋ ਯਾਨੀ ਜਿਸ ਸਤਰ ਤੇ ਮੀਡੀਆ ਗਿਰ ਗਿਆ ਜਾਂ ਜਿਸ ਤਰੀਕੇ ਨਾਲ ਮੀਡੀਆ ਕਵਰੇਜ ਕਰ ਰਿਹਾ ਮੈਂ ਇਸ ਗੱਲ ਨੂੰ ਇਸ ਕਰਕੇ ਨਹੀਂ ਕਹਿ ਰਿਹਾ ਕਿ ਕੰਗਨਾ ਰਣੌਤ ਦੇ ਕੇਸ ਨੂੰ ਇੱਕ ਐਕਸਟਰਾ ਕਵਰੇਜ ਮਿਲ ਰਹੀ ਹੈ ਕਿਉਂਕਿ ਉਹ ਤੇ ਕਵਰੇਜ ਮਿਲਣੀ ਹੈ ਔਰ ਇਹਦੇ ਪਿੱਛੇ ਬੀਜੇਪੀ ਦਾ ਹੱਥ ਤੇ ਹੈ ਬੀਜੇਪੀ ਨੇ ਕੰਗਨਾ ਰਣੌਤ ਨੂੰ ਸ਼ਿਵ ਸੈਨਾ ਦੇ ਪਿੱਛੇ ਪਾਇਆ ਇਹ ਗੱਲ ਦੇ ਇੰਡੀਕੇਸ਼ਨ ਮਿਲ ਰਹੇ ਨੇ ਔਰ ਕੰਗਨਾ ਰਣੌਤ ਆਉਣ ਵਾਲੇ ਟਾਈਮ ਦੇ ਵਿੱਚ ਵੱਡੀ ਲੀਡਰ ਬਣ ਕੇ ਉਭਰੇਗੀ ਔਰ ਐਮਪੀ ਦੇ ਇਲੈਕਸ਼ਨ ਵੀ ਲੜੇਗੀ ਔਰ ਉਹ ਵੀ ਉਸ ਵਿਅਕਤੀ ਦੇ ਖਿਲਾਫ ਜਿਹੜਾ ਕੋਈ ਵੱਡਾ ਲੀਡਰ ਹੋਏਗਾ ਜਿੱਦਾਂ ਤੁਸੀਂ ਦੇਖਿਆ ਹੋਏਗਾ ਸਮ੍ਰਿਤੀ ਇਰਾਨੀ ਨੂੰ ਰਾਹੁਲ ਗਾਂਧੀ ਦੇ ਖਿਲਾਫ ਪਿਛਲੀ ਵਾਰ ਔਰ ਉਹ ਹਾਰ ਗਈ ਸੀ ਇਲੈਕਸ਼ਨ ਪਰ ਹਾਰਨ ਤੋਂ ਬਾਵਜੂਦ ਵੀ ਬੀਜੇਪੀ ਨੇ ਉਹਨੂੰ ਮੰਤਰੀ ਬਣਾਇਆ ਸੀਗਾ ਔਰ ਦੂਜੀ ਵਾਰ ਉਹਨੇ ਰਾਹੁਲ ਗਾਂਧੀ ਢਾਲਿਆ ਯਾਨੀ ਉਹੀ ਤਰਜ਼ ਦੇ ਉੱਤੇ ਕੰਗਨਾ ਰਣੌਤ ਤਿਆਰ ਹੋ ਰਹੀ ਹੈ ਕੰਗਨਾ ਰਣੌਤ ਦਾ ਪੋਲੀਟੀਕਲ ਫਿਊਚਰ ਦੇਖੋ ਇਸ ਤਰ੍ਹਾਂ ਲੱਗਦਾ ਕਿ ਅੱਗੇ ਚੱਲ ਕੇ ਬਹੁਤ ਵੱਡੀ ਲੀਡਰ ਬਣੇਗੀ ਔਰ ਕੋਈ ਵੱਡੀ ਗੱਲ ਨਹੀਂ ਮਹਾਰਾਸ਼ਟਰ ਸੀਐਮ ਹੀ ਬਣ ਜਾਏ ਕਿਉਂਕਿ ਜਿਸ ਤਰੀਕੇ ਨਾਲ ਉਹ ਆਪਣੀ ਸਟੇਟਮੈਂਟਸ ਦੇ ਰਹੀ ਹੈ ਚਲੋ ਮਹਾਰਾਸ਼ਟਰ ਨਹੀਂ ਤਾਂ ਹਿਮਾਚਲ ਨੂੰ ਵੀ ਨਵਾਂ ਲੀਡਰ ਮਿਲ ਜੂਗਾ ਜੰਗ ਵੀ ਹਿਮਾਚਲ ਵੀ ਹੈਗਾ ਔਰ ਉਹਦੇ ਵਿੱਚ ਅਨੁਰਾਗ ਠਾਕੁਰ ਉਹਨਾਂ ਨਾਲ ਕਾਫੀ ਉਹਨਾਂ ਦੀ ਨਜ਼ਦੀਕੀਆਂ ਹੈਗੀ ਹੈ ਸਾਰੇ ਜਾਣਦੇ ਨੇ ਕਿ ਅਨੁਰਾਗ ਠਾਕੁਰ ਉਹਨਾਂ ਵੀ ਉਹਨਾਂ ਨੂੰ ਸਪੋਰਟ ਕਰ ਰਹੇ ਨੇ ਔਰ ਉਸ ਤੋਂ ਇਲਾਵਾ ਪੂਰੀ ਮੋਦੀ ਸਰਕਾਰ ਔਰ ਜਿਸ ਤਰੀਕੇ ਨਾਲ ਉਹਨੇ ਟਵਿੱਟਰ ਦੇ ਜ਼ਰੀਏ ਸਿਕਿਉਰਿਟੀ ਮੰਗੀ ਤੇ ਗ੍ਰਹਿ ਮੰਤਰਾਲਿਆ ਨੇ ਤੁਰੰਤ ਉਹਨੂੰ ਵਾਈ ਕੈਟਾਗਰੀ ਦੀ ਸਿਕਿਉਰਿਟੀ ਦੇਤੀ ਯਾਨੀ ਇਹ ਸਾਰੀ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਤੁਸੀਂ ਇਹ ਦੇਖੋ ਕਿ ਸੁਸ਼ਾਂਤ ਸਿੰਘ ਰਾਜਪੂਤ ਦਾ ਕੇਸ ਬੜਾ ਹਾਈਲਾਈਟ ਹੋ ਰਿਹਾ ਸੀਗਾ ਔਰ ਜਦ ਤੋਂ ਕੱਲ ਪਰਸੋਂ ਤੋਂ ਕੰਗਨਾ ਰਣੌਤ ਦੀ ਗੱਲ ਆਈ ਹੈ ਕਿ ਸੁਸ਼ਾਂਤ ਸਿੰਘ ਰਾਜਪੂਤ ਦੀ ਕੇਸ ਦੀ ਟੀਆਰਪੀ ਘੱਟ ਗਈ ਔਰ ਜਿਹੜੀ ਰਿਆ ਚੱਕਰਵਰਤੀ ਜਿਹੜਾ ਸਾਰੇ ਚੈਨਲਾਂ ਤੇ ਹੋ ਰਿਹਾ ਸੀਗਾ ਉਹ ਹੁਣ ਅੰਦਰ ਗਈ ਤਕਰੀਬਨ ਉਹਦਾ ਮੈਨੂੰ ਲੱਗਦਾ ਨੀ ਅੱਜ ਮੈਂ ਜਿੰਨੇ ਵੀ ਟੀਵੀ ਦੇਖੇ ਉਹਦੇ ਵਿੱਚ ਬਹੁਤੀ ਕਵਰੇਜ ਸੀਗੀ ਔਰ ਉਹਦੇ ਵਿੱਚ ਕੰਗਨਾ ਰਣੌਤ ਦੇ ਪਿੰਡ ਤੋਂ ਲੈ ਕੇ ਮੁੰਬਈ ਦੇ ਵਿੱਚ ਉਹਦਾ ਆਪਣੇ ਟੁੱਟੇ ਹੋਏ ਬੰਗਲੇ ਦੇ ਵਿੱਚ ਜਾਣਾ 15 ਮਿੰਟ ਦੀ ਐਂਟਰੀ ਨੂੰ ਲਾਈਵ ਦਿਖਾਣਾ ਔਰ ਇੱਥੇ ਤੱਕ ਉਹ ਗਈ ਕਾਰ ਆ ਗਈ ਕਾਰ ਉਹ ਨਿਕਲੀ ਕੰਗਨਾ ਰਣੌਤ ਚੰਡੀਗੜ੍ਹ ਤੋਂ ਲੱਗ ਗਏ ਸੀ ਹਵਾਈ ਜਹਾਜ਼ ਦੇ ਸ਼ੁਕਰ ਕਰੋ ਹਵਾਈ ਜਹਾਜ਼ ਦੇ ਉੱਤੇ ਹਵਾਈ ਜਹਾਜ਼ ਨਹੀਂ ਚੜਾਇਆ ਗਿਆ ਇਹਨਾਂ ਤੋਂ ਬਿਲਕੁਲ ਔਰ ਇਸ ਤਰੀਕੇ ਨਾਲ ਮੈਨੂੰ ਇਹ ਲੱਗਦਾ ਕਿ ਮੀਡੀਆ ਨੂੰ ਆਪਣੇ ਉੱਤੇ ਸੈਲਫ ਰੈਗੂਲੇਟ ਲਾਭ ਦੀ ਜ਼ਰੂਰਤ ਹੈਗੀ ਔਰ ਏਦਾਂ ਅਗਰ ਕਵਰੇਜ ਕਰਦੇ ਨੇ ਭਾਵੇਂ ਉਹਨਾਂ ਦੀ ਟੀਆਰਪੀ ਫਿਲਹਾਲ ਵੱਧ ਰਹੀ ਹੈ ਪਰ ਜਿਹੜਾ ਹੁਣ ਵੈਬ ਮੀਡੀਆ ਨੂੰ ਇੱਕ ਤੁਸੀਂ ਵੀ ਹੁਣ ਵੈਬ ਮੀਡੀਆ ਦੇ ਵਿੱਚ ਕਈ ਇੰਟਰਵਿਊ ਕਰਦੇ ਹੋ ਮੈਂ ਤੁਹਾਡੇ ਇੰਟਰਵਿਊ ਦੇਖਦਾ ਵੀ ਹਾਂ ਔਰ ਤੁਹਾਡੇ ਇੰਟਰਵਿਊ ਲੈਣ ਦੀ ਸ਼ੈਲੀ ਉਹ ਵਾਕਈ ਬੜੀ ਜ਼ਬਰਦਸਤ ਹੈਗੀ ਔਰ ਮੈਨੂੰ ਬੜਾ ਪਸੰਦ ਹੈਗਾ ਕਿ ਕੋਈ ਇਸ ਤਰ੍ਹਾਂ ਦੇ ਇੰਟਰਵਿਊ ਲੈ ਤਿੱਖੇ ਸਵਾਲ ਪੁੱਛੇ ਪਰ ਸੌਖੇ ਢੰਗ ਨਾਲ ਪਰ ਅਗਰ ਕੋਈ ਮੀਡੀਆ ਵਾਲਾ ਕਿਸੇ ਵਿਅਕਤੀ ਤੋਂ ਸਵਾਲ ਕੋਈ ਲੀਡਰ ਤੋਂ ਸਵਾਲ ਪੁੱਛਦਾ ਹੈ ਔਰ ਉਹ ਲੀਡਰ ਬੁਖਲਾ ਜਾਂਦਾ ਔਰ ਬੁਖਲਾਹਟ ਦੇ ਵਿੱਚ ਉਸ ਮੀਡੀਆ ਵਾਲੇ ਨਾਲ ਬਦਤਮੀਜ਼ੀ ਕਰਦਾ ਹੈ ਤੇ ਉਸ ਇੰਟਰਵਿਊ ਨੂੰ ਸਕਸੈਸਫੁਲ ਇੰਟਰਵਿਊ ਕਿਹਾ ਜਾਂਦਾ ਹੈ ਜੇ ਮੀਡੀਆ ਵਾਲਾ ਵੀ ਲੀਡਰ ਨਾਲ ਲੜ ਪਏ ਤਾਂ ਉਹ ਮੀਡੀਆ ਦਾ ਜਾਂ ਮੀਡੀਆ ਵਾਲੇ ਦਾ ਫੇਲਿਓਰ ਕਹਿੰਦਾ ਹੈ ਯਾਨੀ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਅਗਰ ਤੁਸੀਂ ਕੋਈ ਇੰਟਰਵਿਊ ਜਾਂ ਕੋਈ ਕਵਰੇਜ ਕਰਦੇ ਹੋ ਤਾਂ ਤੇ ਉਹ ਲੱਗਦਾ ਹੈ ਕਿ ਵੀ ਜਰਨਲਿਜ਼ਮ ਹੋ ਰਿਹਾ ਹੈ ਪਰ ਜਿਸ ਤਰੀਕੇ ਨਾਲ ਹੁਣ ਚੈਨਲਾਂ ਦੇ ਵਿੱਚ ਚੱਲ ਰਿਹਾ ਕੰਮ ਉਹਦੇ ਵਿੱਚ ਤੇ ਮੈਨੂੰ ਇਹ ਲੱਗਦਾ ਕਿ ਵੀ ਅੱਜ ਦੇ ਦੌਰ ਦੇ ਵਿੱਚ ਅਗਰ ਏਦਾਂ ਦਾ ਮੀਡੀਆ ਔਰ ਏਦਾਂ ਦੀ ਕਵਰੇਜ ਚੱਲਦੀ ਰਹੀ ਤੇ ਲੋਕਾਂ ਨੇ ਚੈਨਲਾਂ ਨੂੰ ਦੇਖਣਾ ਹੀ ਬੰਦ ਕਰ ਦੇਣਾ ਔਰ ਜਿਹੜਾ ਵੈਬ ਮੀਡੀਆ ਵਿੱਚ ਮੀਡੀਆ ਜਿਹੜਾ ਨਿਕਲ ਕੇ ਆ ਰਿਹਾ ਉਹ ਅਗਰ ਆਪਣੀ ਕੁਆਲਿਟੀ ਨੂੰ ਮੇਨਟੇਨ ਕਰਦਾ ਤੇ ਅੱਗੇ ਚੱਲ ਕੇ ਫਿਊਚਰ ਬੜਾ ਬ੍ਰਾਈਟ ਹੈ ਬਿਲਕੁਲ ਪਰ ਗੱਲ ਇਹ ਨਾ ਜੀ ਹੁਣ ਵੈਬ ਦੇ ਉੱਤੇ ਵੀ ਤਾਂ ਸਾਡੇ ਲਈ ਬਹੁਤ ਵੱਡੀ ਆਪਾਂ ਕਹਿ ਸਕਦੇ ਹਾਂ ਕਿ ਚੁਣੌਤੀ ਆ ਗਈ ਕਿ ਕਈ ਪੇਜਿਸ ਹੀ ਇਹੋ ਜਿਹੇ ਘਟਿਆ ਤੇ ਉਹ ਚੀਜ਼ ਪਰੋਸ ਰਹੇ ਨੇ ਜਿਨ੍ਹਾਂ ਦੇ ਲਾਈਕਸ ਬੜੇ ਨੇ ਤੇ ਹਾਂ ਇੰਨੀ ਗੱਲ ਜ਼ਰੂਰ ਹੈ ਜਿਵੇਂ ਤੁਸੀਂ ਗੱਲ ਆਖੀ ਕਿ ਜਦੋਂ ਜਿਹੜੇ ਸੰਜੀਦਾ ਲੋਕ ਨੇ ਉਨ੍ਹਾਂ ਦੇ ਲਈ ਜਾਂ ਜੇ ਆਪਾਂ ਟਰਨਿੰਗ ਪੁਆਇੰਟ ਆਖੀ ਜਿਵੇਂ ਤੁਸੀਂ ਗੱਲ ਕੀ ਚਲੋ ਆਪਣੀ ਵਡਿਆਈ ਖੁਦ ਨਹੀਂ ਕਰਨੀ ਚਾਹੀਦੀ ਜਿਹੜੀ ਮੇਰੀ ਵਾਟਰ ਲੋਕਡ ਏਰੀਏ ਦੀ ਜਿਹੜੀ ਮੇਰੀ ਰਿਪੋਰਟ ਸੀਗੀ ਉਸ ਤੋਂ ਬਾਅਦ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ ਉਸ ਤੋਂ ਪਹਿਲਾਂ ਦੇਖੋ ਕਿਤੇ 20 ਦਿਨ ਹੋ ਗਏ ਸੀ 25 ਦਿਨ ਉਸ ਏਰੀਏ ਦੇ ਵਿੱਚ ਤੇ ਕੋਈ ਗਿਆ ਨਹੀਂ ਸੀ ਤੇ ਹੁਣ ਦੇਖੋ ਸਾਰੀ ਸਰਕਾਰ ਮੰਤਰੀ ਆਪੋਜੀਸ਼ਨ ਈਵਨ ਪ੍ਰਤਾਪ ਸਿੰਘ ਬਾਜਵਾ ਹੋਰਾਂ ਦਾ ਹੀ ਫੋਨ ਆਇਆ ਕਹਿੰਦੇ ਜੀ ਮੈਂ 2 ਦਿਨਾਂ ਜਾ ਰਿਹਾ ਮੈਨੂੰ ਕੋਰੋਨਾ ਹੋ ਗਿਆ ਸੀਗਾ ਤੇ ਬਸ ਮੈਂ ਠੀਕ ਹੋਣ ਸਰ ਜਾਊਂਗਾ ਸਰ ਮੈਂ ਤੁਹਾਨੂੰ ਦੱਸ ਰਿਹਾ ਕਿ ਅਗਰ ਅੱਜ ਤੁਸੀਂ ਕੁਆਲਿਟੀ ਦਾ ਪ੍ਰੋਗਰਾਮ ਦੋਗੇ ਲੋਕਾਂ ਦੀ ਆਵਾਜ਼ ਨੂੰ ਸਰਕਾਰਾਂ ਤੱਕ ਤੇ ਸਰਕਾਰਾਂ ਦੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਓਗੇ ਜਿਹੜਾ ਮੀਡੀਆ ਦਾ ਓਰੀਜਨਲ ਕੰਮ ਹੈਗਾ ਤੇ ਬਾਕੀ ਤੁਹਾਡੀ ਕਦਰ ਹੋਏਗੀ ਸੀਰੀਅਸ ਜਰਨਲਿਜ਼ਮ ਦਾ ਦੌਰ ਆਪਣੇ ਆਪ ਆਏਗਾ ਅੱਜ ਅਸੀਂ ਚੈਨਲ ਨੂੰ ਦੇਖ ਕੇ ਜੋ ਸਮਝਦੇ ਹਾਂ ਕਿ ਵੀ ਆਹ ਕੀ ਚੀਜ਼ ਦਿਖਾ ਰਹੇ ਹਾਂ ਹੱਸਦੇ ਵੀ ਹੈਗੇ ਆ ਪਰ ਉਹਨੂੰ ਆਪਾਂ ਦੇਖਦੇ ਵੀ ਹੈਗੇ ਆ ਪਰ ਉਹਦੇ ਨਾਲ ਸੀਰੀਅਸ ਜਰਨਲਿਜ਼ਮ ਦੇ ਵਾਸਤੇ ਇੱਕ ਬਹੁਤ ਵੱਡਾ ਵੈਕਿਊਮ ਖੜਾ ਹੈ
ਔਰ ਉਹ ਵੈਬ ਜਰਨਲਿਜ਼ਮ ਜਾਂ ਵੈਬ ਟੀਵੀ ਕਹਿ ਰਹੇ ਹੋ ਘੱਟੋ ਘੱਟ ਸਾਡੇ ਸਾਡੇ ਤੇ ਇਹ ਡੰਡਾ ਤਾਂ ਹੈ ਨੀ ਵੀ ਇਹ ਚਲਾਓ ਇਹ ਮਤ ਚਲਾਓ ਸੈਂਸਰ ਕਰੋ ਜਾਂ ਇਹ ਗੱਲ ਕਰੋ ਉਹ ਗੱਲ ਤਾਂ ਨਹੀਂ ਹੈ ਨਾ ਨਹੀਂ ਸਰ ਪਰ ਦੂਜੇ ਪਾਸੇ ਇੱਕ ਥ੍ਰੈਟ ਵੀ ਹੈਗੀ ਹੈ ਕਿ ਜੇ ਤੁਸੀਂ ਸਰਕਾਰ ਦੇ ਬਹੁਤੇ ਖਿਲਾਫ਼ ਜਾਂਦੇ ਹੋ ਕਿਉਂਕਿ ਜਦ ਤੁਸੀਂ ਕਿਸੇ ਵੱਡੀ ਆਰਗੇਨਾਈਜੇਸ਼ਨ ਦੇ ਵਿੱਚ ਕੰਮ ਕਰ ਰਹੇ ਹੁੰਦੇ ਹੋ ਤੇ ਤੁਹਾਡੇ ਪਿੱਛੇ ਪੂਰੀ ਵੱਡੀ ਆਰਗੇਨਾਈਜੇਸ਼ਨ ਜਾਂ ਉਹਨਾਂ ਦਾ ਲੀਗਲ ਡਿਪਾਰਟਮੈਂਟ ਖੜਾ ਹੁੰਦਾ ਹੈ ਜਦ ਤੁਸੀਂ ਇੰਡੀਵਿਜੁਅਲ ਤੌਰ ਤੇ ਕਰੇਜ ਜਰਨਲਿਜ਼ਮ ਦੀ ਕਰਦੇ ਹੋ ਤੇ ਤੁਹਾਨੂੰ ਕਈ ਔਕੜਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਪਰ ਉਹਨਾਂ ਔਕੜਾਂ ਤੋਂ ਡਰਨ ਦੀ ਬਿਲਕੁਲ ਬਿਲਕੁਲ ਜੀ ਫਾਈਨੈਂਸ਼ੀਅਲੀ ਵੀ ਬਹੁਤ ਕੁਝ ਕਰਨਾ ਪੈਂਦਾ ਹੁਣ ਪਿੱਛੇ ਜੇ ਮੈਨੂੰ ਨਹੀਂ ਪਤਾ ਕਿ ਆਪਣੀ ਰੇਡੀਓ ਪੰਜਾਬ ਟੂਡੇ ਦੀ ਜਿਹੜੀ ਆਪਣਾ ਵੈਬਸਾਈਟ ਸੀਗੀ ਉਹਦੀ ਇਹਨਾਂ ਨੇ ਪਿਛਲੇ ਮਹੀਨੇ ਤੋਂ ਗੌਰਮੈਂਟ ਨੇ ਉਹਦੀ ਐਡ ਬੰਦ ਕਰ ਦਿੱਤੀ ਜਦਕਿ ਦੂਜਿਆਂ ਨੂੰ ਮਿਲ ਰਹੀ ਹੈ ਜੀ ਬਿਲਕੁਲ ਬਿਲਕੁਲ ਏਦਾਂ ਦੀ ਔਕੜਾਂ ਕਈ ਤਰੀਕੇ ਨਾਲ ਲੋਕਾਂ ਨੂੰ ਆਉਂਦੀ ਹੈ ਜਿਹੜਾ ਬੰਦਾ ਸੀਰੀਅਸ ਜਰਨਲਿਜ਼ਮ ਕਰ ਰਿਹਾ ਤੁਹਾਨੂੰ ਯਾਦ ਹੋਏਗਾ ਤੁਹਾਡੇ ਇੱਕ ਵਾਰ ਜਦ ਬਠਿੰਡਾ ਪੰਗਾ ਪਿਆ ਸੀਗਾ ਉਹਦੇ ਵਿੱਚ ਵੀ ਸਿਰਫ ਤੁਹਾਡੇ ਕੋਲ ਜਦਕਿ ਤੁਸੀਂ ਆਪਣੀ ਜਗ੍ਹਾ ਤੇ ਬਿਲਕੁਲ ਠੀਕ ਸੀਗੇ ਜਰਨਲਿਜ਼ਮ ਪੱਧਰ ਤੇ ਬਿਲਕੁਲ ਠੀਕ ਸੀਗੇ ਪਰ ਫਿਰ ਵੀ ਹਰਾਸਮੈਂਟ ਯਾਨੀ ਇਹਨਾਂ ਗੱਲਾਂ ਤੋਂ ਡਰਨਾ ਤੇ ਚਾਹੀਦਾ ਪਰ ਡਰਨ ਦੇ ਨਾਲ ਨਾਲ ਜੇ ਤੁਹਾਡੇ ਕੋਲ ਪੂਰੀ ਆਪਣੀ ਕਾਗਜ਼ੀ ਕਾਰਵਾਈ ਜਾਂ ਤੁਸੀਂ ਆਪਣੇ ਘਰ ਪੱਕੇ ਹੋ ਤੇ ਤੁਸੀਂ ਇਹਨਾਂ ਤਾਕਤਾਂ ਤੋਂ ਲੜ ਸਕਦੇ ਹੋ ਲੜਨ ਦੇ ਵਿੱਚ ਔਕੜਾਂ ਆਉਂਦੀ ਹੈ ਪਰ ਫਿਰ ਵੀ ਕਿਉਂਕਿ ਅੱਜ ਜਿਹੜਾ ਜਮਾਨਾ ਆ ਗਿਆ ਤੁਸੀਂ ਆਪਣੀ ਗੱਲ ਲੋਕਾਂ ਦੇ ਵਿੱਚ ਸੁੱਟ ਗਈ ਫਿਰ ਲੋਕ ਤੁਹਾਡੇ ਨਾਲ ਆਪ ਖੜਦੇ ਨੇ ਜਿੱਦਾਂ ਕੰਗਨਾ ਦੇ ਕੇਸ ਵਿੱਚ ਹੀ ਲੈ ਲਓ ਜੇ ਕੰਗਨਾ ਨੇ ਮਹਾਰਾਸ਼ਟਰ ਪੁਲਿਸ ਦੇ ਉੱਤੇ ਉਂਗਲ ਉਠਾਈ ਤੇ ਉਹ ਆਵਾਮ ਵੀ ਉਠਾ ਰਿਹਾ ਸੀ ਆਮ ਬੰਦਾ ਵੀ ਕਹਿੰਦਾ ਸੀਗਾ ਕਿ ਸੁਸ਼ਾਂਤ ਸਿੰਘ ਰਾਜਪੂਤ ਦੇ ਕੇਸ ਦੇ ਵਿੱਚ ਜਿਸ ਤਰੀਕੇ ਨਾਲ ਇਨਵੈਸਟੀਗੇਸ਼ਨ ਮੁੰਬਈ ਪੁਲਿਸ ਨੇ ਕੀਤੀ ਉਹਦੇ ਉੱਤੇ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਲੱਗਦਾ ਔਰ ਉਹੀ ਇਨਵੈਸਟੀਗੇਸ਼ਨ ਜਾਂ ਸੀਬੀਆਈ ਕਰਦੀ ਹੈ ਤੇ ਡਰੱਗ ਐਂਗਲ ਤੋਂ ਲੈ ਕੇ ਈਡੀ ਤੋਂ ਲੈ ਕੇ ਬਹੁਤ ਸਾਰੇ ਐਂਗਲ ਨਿਕਲ ਕੇ ਆਉਂਦੇ ਨੇ ਔਰ ਇਹ ਅਲਟੀਮੇਟਲੀ ਕਿਸੇ ਸਿੱਟੇ ਤੱਕ ਪਹੁੰਚੇਗਾ ਜਾਂ ਨਹੀਂ ਪਹੁੰਚੇਗਾ ਉਹ ਅਸੀਂ ਸੀਬੀਆਈ ਦੀ ਇਨਵੈਸਟੀਗੇਸ਼ਨ ਦੇ ਉੱਤੇ ਵੀ ਕਈ ਵਾਰ ਪ੍ਰਸ਼ਨ ਚਿੰਨ੍ਹ ਲੱਗ ਚੁੱਕੇ ਨੇ ਤੁਸੀਂ ਦੇਖਿਆ ਹੋਵੇਗਾ ਰੂਸੀ ਮਰਡਰ ਕੇਸ ਜਾਂ ਫਿਰ ਆਪਣਾ ਬਰਗਾੜੀ ਵਾਲਾ ਕੇਸ ਜਿਸ ਬਰਗਾੜੀ ਵਾਲੇ ਕੇਸ ਦੇ ਉੱਤੇ ਹਜੇ ਤੱਕ ਸਿੱਟ ਬਹੁਤ ਵਧੀਆ ਕੰਮ ਕਰ ਰਹੀ ਸੀ ਸੀਬੀਆਈ ਨੇ ਕੁਛ ਲੱਤਾਂ ਨਹੀਂ ਤੋੜਿਆ ਤੇ ਹਜੇ ਤੱਕ ਉਹਦਾ ਕੋਈ ਸਿੱਟਾ ਨਹੀਂ ਨਿਕਲਿਆ ਔਰ ਅੱਗੇ ਚੱਲ ਕੇ ਇਹ ਸਰਕਾਰ 2022 ਤੱਕ ਹੈ 2022 ਤੋਂ ਪਹਿਲੇ ਕੋਈ ਬਰਗਾੜੀ ਕਾਂਡ ਦਾ ਕੋਈ ਬੇਅਦਬੀ ਦੇ ਐਪੀਸੋਡਸ ਦਾ ਕੋਈ ਇਲਜ਼ਾਮ ਨਿਕਲੇਗਾ ਕੋਈ ਲੋਜੀਕਲ ਕੰਕਲੂਜਨ ਨਿਕਲੇਗਾ ਇਹਦੇ ਉੱਤੇ ਵੀ ਲੋਕਾਂ ਨੂੰ ਬੜਾ ਸ਼ੱਕ ਹੈ ਕਿਉਂਕਿ ਸਰਕਾਰਾਂ ਦੀ ਸਿੱਟਾਂ ਤੇ ਕੋਈ ਸਿੱਟਾ ਕੱਢੇ ਬਗੈਰ ਉਦਾਂ ਹੀ ਚੱਲਦੀ ਰਹਿੰਦੀ ਜੀ ਜੀ ਕਾਲ ਲੈ ਲਈਏ ਜੀ 9859 ਤੇ ਆਉਣੇ ਰੋ ਜੀ ਹੈਲੋ ਹਾਂਜੀ ਹਾਂਜੀ ਸਤਿ ਸ੍ਰੀ ਅਕਾਲ ਜੀ ਨਹੀਂ ਜੀ ਤੁਸੀਂ ਕਮੈਂਡਾ ਦਾ ਰੇਡੀਓ ਸੁਣ ਰਹੇ ਹੋ ਜੀ ਹਾਂਜੀ ਹਾਂ ਸੁਣ ਰਹੇ ਜੀ ਪੱਟੀ ਸਾਹਿਬ ਨਹੀਂ ਹੈਗੇ ਨਾ ਜੀ ਮੈਨੂੰ ਅਰਜੀਤ ਭਾਸਕਰ ਜੀ ਨੇ ਓ ਠੀਕ ਹੈ ਸਰ ਜੀ ਮੈਨੂੰ ਵੀ ਥੋੜਾ ਜਿਹਾ ਭੁਲੇਖਾ ਪਿਆ ਸੀ ਨਾ ਪੱਟੀ ਸਾਹਿਬ ਦੀ ਆਵਾਜ਼ ਹੋਰ ਦੱਸੋ ਜੀ ਦੱਸੋ ਹਾਂਜੀ ਤੇ ਦਾਨੀਵਾਲ ਸਾਹਿਬ ਗੱਲਬਾਤ ਚੱਲਦੀ ਮੀਡੀਆ ਦੀ ਜੀ ਸਰ ਜੀ ਮੇਰੇ ਵੀ ਕੇਵਲ ਚੱਲਦੀ ਸੀ ਮੈਂ ਬਹੁਤ ਖਬਰਾਂ ਮੈਂ ਖਾਸ ਕਰਕੇ ਖੇਡਾਂ ਦੇ ਵੱਲ ਬਹੁਤ ਧਿਆਨ ਦਿੰਦੀ ਹਾਂ ਤੇ ਬਹੁਤ ਜਿਆਦਾ ਨਿਊਜ਼ ਪੇਪਰ ਦੇਖ ਰਹੇ ਬਹੁਤ ਚੈਨਲ ਦੇਖ ਰਹੇ ਸੀ ਜੀ ਪਰ ਸਰ ਜੀ ਇਹਨਾਂ ਨੇ ਇੰਨਾ ਕੁ ਲੋਕਾਂ ਦਾ ਵਿਸ਼ਵਾਸ ਤੋੜਤਾ ਨਾ ਮੀਡੀਆ ਨੇ ਖਾਸ ਕਰਕੇ ਮੋਦੀ ਸਰਕਾਰ ਨੇ ਜਿਹੜਾ ਇਹ ਮੀਡੀਆ ਨੂੰ ਖਰੀਦਿਆ ਤੇ ਮੀਡੀਆ ਨੂੰ ਖਰੀਦ ਕੇ ਹੁਣ ਤੁਸੀਂ ਆਹ ਦੇਖ ਲਓ ਵੀ ਆਹ ਮਾਮਲੇ ਵਿੱਚ ਤੁਸੀਂ ਅੱਜ ਹੀ ਗੱਲ ਕਰ ਰਹੇ ਹੋ ਕਿ ਜਿਹੜਾ ਉਹਦੇ ਦੋਸ਼ੀ ਉਹ ਫੜੀ ਗਈ ਪਰ ਉਹਦੀ ਗੱਲਬਾਤ ਕਿਸੇ ਨੇ ਨਹੀਂ ਕੀਤੀ ਕੰਗਣਾ ਰਣਾਵਤ ਦੀ ਗੱਲਬਾਤ ਸਾਰੇ ਮੀਡੀਆ ਨੇ ਫੁੱਲ ਉਹ ਕਰਤੀ ਇਹ ਸਰਕਾਰਾਂ ਇਹ ਇਹੀ ਚਾਹੁੰਦੀਆਂ ਨੇ ਵੀ ਕਿਸੇ ਨੂੰ ਆਪਾਂ ਚਿਹਰੇ ਨੂੰ ਅੱਗੇ ਲੈ ਕੇ ਆਈਏ ਤੇ ਉਹ ਚਿਹਰੇ ਨੂੰ ਆਪਣਾ ਲੀਡਰ ਬਣਾ ਦੇ ਉਹੀ ਹੁਣ ਹੋ ਰਿਹਾ ਇਹ ਬਣਨਾ ਜੀ ਇਹ ਤੈਅ ਆ ਜੀ ਜਿਵੇਂ ਤੁਹਾਡੀਆਂ ਗੱਲਾਂ ਵਾ ਮੈਂ ਸਾਰਾ ਸੁਣਿਆ ਪ੍ਰੋਗਰਾਮ ਇਹ ਬਣਨਾ ਇਹ ਤੈਅ ਆ ਜੀ ਇਹ ਲਿਖਿਆ ਗਿਆ ਨਾਲ ਤੋਂ ਕਹਾਇਆ ਜਾ ਰਿਹਾ ਸਾਰਾ ਜੀ ਜੀ ਭਾਸਕਰ ਸਾਹਿਬ ਬਿਲਕੁਲ ਕਿਉਂਕਿ ਜੋ ਚੀਜ਼ ਗੱਲ ਇੱਕ ਹੁੰਦੀ ਹੈ ਨਾ ਹੈਮਰਿੰਗ ਜੀ ਹੈਮਰਿੰਗ ਤੁਹਾਡੇ ਕਿਸੇ ਵੀ ਦਿਮਾਗ ਦੇ ਉੱਤੇ ਜਿਵੇਂ ਸਾਰਿਆਂ ਨੇ ਕਹਾਣੀ ਪੜ੍ਹੀ ਹੈ ਕਿ ਇੱਕ ਕਿਸਾਨ ਤੇ ਚਾਰ ਠੱਗ ਉਹ ਵਿਚਾਰਾ ਕਿਸਾਨ ਆਪਣਾ ਲੀੜਾ ਸੀ ਜਿਹੜਾ ਬੱਕਰੀ ਦਾ ਬੱਚਾ ਸੀ ਉਹ ਮੰਡੀ ਵੇਚਣ ਜਾ ਰਿਹਾ ਸੀ ਤਾਂ ਪਹਿਲਾਂ ਠੱਗ ਨੂੰ ਟੱਕਰ ਗਿਆ ਵੀ ਕੁੱਤਾ ਕਿੱਧਰ ਚੱਕੀ ਜਾਂਦਾ ਠੀਕ ਹੈ ਹੁਣ ਉਹ ਚੌਥਾ ਜਦੋਂ ਮਿਲਿਆ ਉਦੋਂ ਤਾਂ ਕਿਸਾਨ ਦੀ ਜਿਹੜੀ ਉਹ ਸੋਚ ਬਦਲ ਦਿੱਤੀ ਸੀ ਜਿਹਨੇ ਆਪਦੇ ਬੱਕਰੀ ਦਾ ਬੱਚਾ ਜਿਹੜਾ ਲੀੜਾ ਉਹਨੂੰ ਹੀ ਕੁੱਤਾ ਸਮਝ ਲਿਆ ਤਾਂ ਇਸ ਤੋਂ ਬਾਅਦ ਕਿਸਮਤੀ ਕੀ ਹੋ ਸਕਦੀ ਹੈ ਉਹ ਹਾਲਾਤ ਸਾਡੇ ਨਾਲ ਹੋ ਰਹੇ ਨੇ ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ ਮੀਡੀਆ ਨੂੰ ਸੈਲਫ ਰੈਗੂਲੇਟ ਹੋਣ ਦੀ ਲੋੜ ਹੈ ਪਰ ਨਾਲ ਦੇ ਨਾਲ ਇਹ ਵੀ ਇੱਕ ਚੰਗੀ ਗੱਲ ਹੈਗੀ ਹੈ ਕਿ ਜਿਹੜਾ ਵੈਬ ਮੀਡੀਆ ਖਾਸ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਉਭਰ ਕੇ ਆ ਰਿਹਾ ਇਹਦੇ ਵਿੱਚ ਜਿਸ ਤਰ੍ਹਾਂ ਮੈਂ ਪਹਿਲੇ ਵੀ ਕਿਹਾ ਦਾਨੇਵਾਲੀਆ ਸਾਹਿਬ ਜਿਸ ਤਰੀਕੇ ਦਾ ਜਰਨਲਿਜ਼ਮ ਤੁਸੀਂ ਕਰ ਰਹੇ ਹੋ ਉਸ ਤਰੀਕੇ ਦੇ ਜਰਨਲਿਜ਼ਮ ਦਾ ਬੜਾ ਜ਼ਬਰਦਸਤ ਸਕੋਪ ਹੈਗਾ ਔਰ ਅੱਜ ਅਸੀਂ ਤੁਸੀਂ ਲੋਕਾਂ ਦੀ ਆਵਾਜ਼ ਸਹੀ ਤਰੀਕੇ ਨਾਲ ਸਹੀ ਪਲੇਟਫਾਰਮ ਤੇ ਚੱਕਦੇ ਹੋ ਤੇ ਫਿਰ ਸਰਕਾਰਾਂ ਦੇ ਵੀ ਪੈਰਾਂ ਥੱਲੇ ਜ਼ਮੀਨ
ਖਿਸਕਦੀ ਹੈ। ਹੁਣ ਇੱਕ ਟਾਈਮ ਹੁੰਦਾ ਸੀਗਾ ਕਿਸੇ ਅਖਬਾਰ ਦੇ ਵਿੱਚ ਕੋਈ ਖਬਰ ਛਪ ਜਾਏ ਤੇ ਪੂਰਾ ਪ੍ਰਸ਼ਾਸਨ ਹਿੱਲ ਜਾਂਦਾ ਸੀਗਾ। ਤੁਸੀਂ ਪਿਛਲੇ 5-7-10 ਸਾਲਾਂ ਦੇ ਵਿੱਚ ਇਹ ਮਾਹੌਲ ਚੇਂਜ ਹੁੰਦਾ ਹੋਇਆ ਦੇਖਿਆ। ਹੁਣ ਪੂਰੇ ਪੇਜ ਦੀ ਖਬਰ ਵੀ ਲੱਗ ਜਾਏ ਪ੍ਰਸ਼ਾਸਨ ਦੇ ਕੰਨ ਤੇ ਜੂਣੀ ਸਰਕਦੀ। ਦੂਜੇ ਪਾਸੇ ਅਗਰ ਤੁਸੀਂ ਵੈਬ ਜਰਨਲਿਜ਼ਮ ਦੇ ਵਿੱਚ ਕੋਈ ਵਧੀਆ ਖਬਰ ਕਰ ਦੋ ਤੇ ਉਹ ਏਦਾਂ ਵਾਇਰਲ ਹੋ ਜਾਂਦੀ ਹੈ ਕਿ ਪ੍ਰਸ਼ਾਸਨ ਦੇ ਪੈਰਾਂ ਥੱਲੇ ਜ਼ਮੀਨ ਵੀ ਨਿਕਲ ਜਾਂਦੀ ਹੈ। ਇਸ ਦੇ ਸਕੋਪ ਤੇ ਬਹੁਤ ਜ਼ਬਰਦਸਤ ਹੈ ਸੀਰੀਅਸ ਜਰਨਲਿਜ਼ਮ ਦਾ, ਪਰ ਉਹਨੂੰ ਸਹੀ ਤਰੀਕੇ ਨਾਲ, ਸਹੀ ਐਂਗਲ ਨਾਲ ਔਰ ਸਹੀ ਪਰਸੈਪਸ਼ਨ ਨਾਲ ਅਗਰ ਰੱਖਿਆ ਜਾਏ ਤੇ ਅੱਗੇ ਚੱਲ ਕੇ ਦਾਨੇਵਾਲੀਆ ਸਾਹਿਬ ਤੁਹਾਡੇ ਵਰਗੇ ਜਰਨਲਿਸਟਾਂ ਦਾ, ਤੁਹਾਡੇ ਵਰਗੇ ਕੰਮ ਕਰਨ ਵਾਲੇ ਲੋਕਾਂ ਦਾ ਬਹੁਤ ਵੱਡਾ ਸਕੋਪ, ਬਹੁਤ ਵੱਡਾ ਵੈਕਿਊਮ ਅੱਗੇ। ਬਿਲਕੁਲ ਜੀ। ਪਰ ਭਾਸਕਰ ਸਾਹਿਬ ਜੇ ਟੀਮ ਹੈ ਆਪਾਂ ਗੱਲ ਕਰੀਏ ਤਾਂ ਪੰਜਾਬ ਟੂਡੇ ਦੇ ਨਾਲ ਤੁਸੀਂ ਵੀ ਜੁੜੇ ਹੋ, ਸਾਰੇ ਏਡੇ ਵੱਡੇ ਵੱਡੇ ਤੁਸੀਂ ਪੈਨਲਿਸਟ ਹੋ, ਤੁਹਾਡਾ ਇੰਨਾ ਤਜਰਬਾ ਹੈ, ਕੱਲਾ ਬੰਦਾ ਕੁਛ ਨਹੀਂ ਕਰ ਸਕਦਾ, ਇੱਕ ਟੀਮ ਦੇ ਨਾਲ ਜਿਹੜਾ ਚੱਲਿਆ ਜਾ ਸਕਦਾ। ਸਰ ਇੱਕ ਦੇ ਨਾਲ ਇੱਕ ਜੁੜਦੇ ਆ ਔਰ ਅਗਰ ਜਿਸ ਬੰਦੇ ਕੋਲ ਟੀਮ ਵਧੀਆ ਬਣ ਜਾਏ, ਮੈਨੂੰ ਕੁਛ ਇੱਕ ਬੰਦਾ ਗੱਲ ਕਰਦਾ ਸੀਗਾ ਕਿ ਬਈ ਆਪਾਂ ਰਲ ਮਿਲ ਕੇ ਕੋਈ ਵਧੀਆ ਇੱਕ ਟੀਮ ਬਣਾ ਕੇ ਜੁੜੀਏ ਤੇ ਆਪਾਂ ਬਹੁਤ ਵਧੀਆ ਤਰੀਕੇ ਨਾਲ ਚੱਲ ਸਕਦੇ ਹਾਂ, ਪਰ ਅਸੀਂ ਹੈਗੇ ਆ ਪੈਸੇ ਪੱਖੋਂ ਥੋੜੇ ਜਿਹੇ ਕਮਜ਼ੋਰ। ਬਿਲਕੁਲ, ਸਾਡਾ ਰੋਲ ਹੀ ਸਾਰੀ ਉਮਰ ਅਸੀਂ ਨੌਕਰੀਆਂ ਕੀਤੀਆਂ, ਠੱਗੀ ਠੋਰੀਆਂ ਨਹੀਂ ਕੀਤੀਆਂ ਤੇ ਉਹਨਾਂ ਨੌਕਰੀਆਂ ਕਰਕੇ ਸਾਡੇ ਕੋਲ ਬਹੁਤੇ ਪੈਸੇ ਨਹੀਂ ਹੈਗੇ। ਜੇ ਅੱਜ ਸਾਡੇ ਕੋਲ ਵੀ ਕੋਈ ਫੰਡ ਹੋਏ ਨਾ ਤੇ ਅਸੀਂ ਇੱਕ ਬੜੇ ਵਧੀਆ ਲੈਵਲ ਤੇ ਜਰਨਲਿਜ਼ਮ ਕਰਕੇ ਦਿਖਾ ਸਕਦੇ। ਬਿਲਕੁਲ ਜੀ। ਜਦੋਂ ਆਪਾਂ ਬਾਹਰ ਕਿਤੇ ਵੀ, ਹੁਣ ਮੈਂ ਸਟੋਰੀ ਕਰਨ ਗਿਆ, 4-5 ਹਜ਼ਾਰ ਦਾ ਤੇਲ ਮੱਚ ਜਾਂਦਾ, 2 ਸਟਾਫ ਦੇ ਬੰਦੇ 1000-1200 ਦੀ ਰੋਟੀ ਲੱਗ ਜਾਂਦੀ ਹੈ ਤੇ ਸਾਰਾ ਕੁਛ ਕਰੀਏ ਤਾਂ ਨਿਕਲ ਨਾ ਪਾਉਣਾ ਤਾਂ ਕੁਛ ਵੀ ਨਹੀਂ। ਤੁਸੀਂ ਵੀ ਸਿਆਣੇ ਹੋ, ਮੈਂ ਤਾਂ ਚਾਹ ਵੀ ਨਹੀਂ ਪੀਤੀ ਕਿਸੇ ਸੱਜਣ ਦੇ ਘਰੇ, ਇੱਕ ਥਾਂ ਤੇ ਪੀਤੀ ਹੈ ਜੀ। ਸੋ ਬਿਲਕੁਲ ਠੀਕ ਹੈ, ਹੋਰ ਵੀ ਬੜੇ ਸੱਜਣ ਸੱਦ ਰਹੇ ਨੇ, ਆਪਾਂ ਇਹ ਵੀ ਨਹੀਂ ਹੈਗਾ ਵੀ ਉਹਨਾਂ ਨੂੰ ਕਹੀਏ ਜਾ ਕੇ ਜੀ ਤੇਲ ਪਵਾ ਦਿਓ, ਫਿਰ ਤਾਂ ਸਾਡਾ ਕਿਰਦਾਰ ਹੀ ਖਤਮ ਹੋ ਗਿਆ। ਪਰ ਇਹਦੇ ਲਈ ਬਿਲਕੁਲ ਰੈਵਨਿਊ ਦੀ ਤੁਹਾਡੀ ਗੱਲ ਸਹੀ ਹੈ ਕਿ ਰੈਵਨਿਊ ਸਾਡੇ ਕੋਲ ਐਡਵਰਟੀਜ਼ਮੈਂਟ ਹੈ, ਅੰਡਰ ਦੀ ਟੇਬਲ ਆਪਾਂ ਲੈ ਨਹੀਂ ਸਕਦੇ, ਜਾਂ ਫਿਰ ਡੋਨੇਸ਼ਨ ਹੈ ਜੀ, ਉਹ ਵੀ ਲੈ ਸਕਦੇ। ਬਿਲਕੁਲ, ਰੈਵਨਿਊ ਐਨਆਰਆਈ ਵੀਰ ਜੋ ਤੁਹਾਨੂੰ ਸਪੋਰਟ ਕਰਦੇ ਨੇ ਜਾਂ ਸਾਨੂੰ ਐਡਵਰਟੀਜ਼ਮੈਂਟ ਦੇ ਰਾਹੀਂ ਥੋੜਾ ਬਹੁਤ ਇੱਕ ਜਿਹੜਾ ਉਤਸ਼ਾਹਿਤ ਕਰਦੇ ਨੇ ਤੁਹਾਨੂੰ, ਇਹ ਇੱਕ ਬਹੁਤ ਵਧੀਆ ਗੱਲ ਹੈ। ਬਿਲਕੁਲ ਤੁਹਾਡੀ ਗੱਲ ਹੈ, ਸਾਡੇ ਵੀਰ ਇਹ ਨਾ ਉਤਸ਼ਾਹਿਤ ਕਰਦੇ ਤਾਂ ਸ਼ਾਇਦ ਅੱਜ 6 ਸਾਲ ਪੂਰੇ ਹੋਣ ਵਾਲੇ ਹੈ ਜੀ ਅਗਲੇ ਮਹੀਨੇ ਰੇਡੀਓ ਪੰਜਾਬ ਟੂਡੇ ਨੂੰ, ਏਡਾ ਸਫ਼ਰ ਕੱਢਣਾ ਬਹੁਤ ਔਖਾ ਸੀ। ਬਹੁਤ ਔਖਾ ਜੀ, ਬਹੁਤ ਔਖਾ। ਔਰ ਅੱਜ ਦੇ ਟਾਈਮ ਵਿਚ ਜਿਹੜੇ ਕਈ ਤੁਸੀਂ ਦੇਖਿਆ ਹੋਏਗਾ ਪੋਰਟਲ ਪਾਰਟਲ ਜੇ ਖੁੱਲੇ ਹੋਏ ਨੇ, ਉਹ 200-500-5000 ਰੁਪਏ ਦੀ ਬਲੈਕਮੇਲਿੰਗ ਜਾਂ ਕੁਛ ਵੀ ਕਰਦੇ ਨੇ। ਅਲਟੀਮੇਟਲੀ ਇਹਨਾਂ ਦਾ ਦੌਰ ਕੋਈ ਬਹੁਤ ਵੱਡਾ ਨਹੀਂ ਹੈ। ਅਗਰ ਕੋਈ ਵੀ ਵੈਬ ਮੀਡੀਆ, ਅਖਬਾਰ ਜਾਂ ਕੋਈ ਵੀ ਏਦਾਂ ਦਾ ਪਲੇਟਫਾਰਮ ਆਪਣੀ ਇੰਡੀਵਿਜੁਅਲੀ ਇੰਪਾਰਸ਼ਲਿਟੀ ਬਣਾ ਕੇ ਰੱਖੇਗਾ ਤੇ ਉਹ ਲੰਬੀ ਰੇਸ ਦਾ ਘੋੜਾ ਸਾਬਿਤ ਹੋਏਗਾ। ਜਿਹਨੇ ਕੋਈ ਠੱਗੀ ਠੋਰੀ ਸ਼ੁਰੂ ਕੀਤੀ ਤੇ ਉਹਦੀ ਲਾਈਫ ਬੜੀ ਥੋੜੀ ਹੈ, ਇਹ ਗੱਲ ਤੁਸੀਂ ਵੀ ਜਾਣਦੇ ਹੋ। ਔਰ ਅਸੀਂ ਆਪਣੇ, ਮੈਨੂੰ 30 ਸਾਲ ਦਾ ਐਕਸਪੀਰੀਅੰਸ ਹੈ ਜਰਨਲਿਜ਼ਮ ਦਾ, ਇਹਨਾਂ 30 ਸਾਲਾਂ ਦੇ ਵਿੱਚ ਵੱਡੀ ਵੱਡੀ ਅਖਬਾਰਾਂ ਨੂੰ ਗਿਰਦੇ ਹੋਏ ਦੇਖਿਆ ਔਰ ਗਿਰੀ ਹੋਈ ਅਖਬਾਰਾਂ ਨੂੰ ਉੱਠਦੇ ਹੋਏ ਦੇਖਿਆ, ਔਰ ਸਿਰਫ ਔਰ ਸਿਰਫ ਆਪਣੀ ਇੰਡੀਵਿਜੁਅਲਿਟੀ ਦੇ ਉੱਤੇ, ਇੰਪਾਰਸ਼ਲਿਟੀ ਦੇ ਉੱਤੇ। ਇੰਪਾਰਸ਼ਲ, ਬਿਲਕੁਲ ਸਹੀ ਗੱਲ ਹੈ ਜੀ ਭਾਸਕਰ ਸਾਹਿਬ, ਤੁਹਾਡੀ ਬਹੁਤ ਬਹੁਤ ਧੰਨਵਾਦ, ਤੁਹਾਡਾ ਮਿਹਰਬਾਨ। ਸੋ ਭਾਸਕਰ ਸਾਹਿਬ ਨੇ ਜਿਹੜੀਆਂ ਗੱਲਾਂ ਕੀਤੀਆਂ, ਸ਼ਾਇਦ ਵਾਕਿਆ ਇਹੀ ਕਾਰਨ ਹੈ ਕਿ ਤੁਸੀਂ ਵੀਰ ਸਾਨੂੰ ਅਗਾਹੇ ਬਗਾਹੇ ਸਪੋਰਟ ਕਰਦੇ ਰਹਿੰਦੇ ਹੋ। ਵਾਕਿਆ 5-5, 10-10 ਡਾਲਰ ਨਾਲ ਵੀ ਬਹੁਤ ਸਫ਼ਰ ਕਹਿ ਸਕਦੇ ਨਿਬੜ ਜਾਂਦਾ। ਜਿੰਨੀ ਕੁ ਮੈਨੂੰ ਸਬਸਕ੍ਰਿਪਸ਼ਨ ਆ ਰਹੀ ਹੈ ਇਹਦੇ ਨਾਲ ਮੇਰਾ ਵੈਬ ਦੇ ਖਰਚੇ, ਕੋਈ ਬਿਜਲੀ ਦਾ ਖਰਚਾ ਨਿਕਲ ਜਾਂਦਾ। ਸੋ ਕੁਛ ਐਡਵਰਟੀਜ਼ਮੈਂਟ ਹੈ, ਬੜਾ ਰੀਜ਼ਨੇਬਲ ਰੇਟ ਹੈ। ਸੋ ਬੜੀ ਮੇਰੀ ਕੋਸ਼ਿਸ਼ ਹੈ ਵੀ, ਮੇਰੀ ਬੜੀ ਬਹੁਤ ਕੋਸ਼ਿਸ਼ ਸੀਗੀ, ਪਰ ਕਿਉਂਕਿ ਅਖੀਰ ਇਹ ਹੋ ਜਾਂਦਾ ਕਿ 2 ਵਾਰੀ ਬਾਹਰ ਨਿਕਲਦੇ ਆ ਫਿਰ ਰੁਕ ਜਾਈਦਾ, ਕਿਉਂਕਿ ਰੈਵਨਿਊ ਦੀ ਉਹੀ ਚੱਕਰ ਆ ਜਾਂਦਾ। ਸੋ ਜੇਕਰ ਤੁਸੀਂ ਐਡਵਰਟੀਜ਼ਮੈਂਟ ਦੇ ਦਿਓਗੇ ਤਾਂ ਮੇਰਾ ਹੌਸਲਾ ਵੱਧਦਾ। ਸੱਜਣਾ ਮਿੱਤਰਾਂ ਨੂੰ ਕਹੋ, ਕੋਈ ਗੱਲ ਨਹੀਂ, ਕੋਈ 15,000-20,000 ਰੁਪਏ ਮਹੀਨੇ ਦੇ ਵੀ ਐਡ ਦਿੰਦਾ, ਅਸੀਂ ਐਕਸੈਪਟ ਕਰਦੇ ਹਾਂ। ਜੇ ਘੱਟ ਐਡ ਚਲਾਉਣੀ ਹੈ ਤਾਂ ਅਸੀਂ $200 ਤੱਕ ਵੀ ਮਹੀਨੇ ਦੀ ਐਡ ਤੁਹਾਡੀ ਚਲਾ ਸਕਦੇ ਹਾਂ, $200 ਤੱਕ ਵੀ ਅਸੀਂ ਤੁਹਾਡੀ ਐਡ ਚਲਾ ਸਕਦੇ ਹਾਂ, ਬੜਾ ਰੀਜ਼ਨੇਬਲ ਰੇਟ ਹੈਗਾ। ਉਸੇ ਢੰਗ ਦੇ ਨਾਲ ਅਸੀਂ ਵਾਲਿਊਮ ਵਧਾਉਣ ਦੀ ਕੋਸ਼ਿਸ਼ ਕਰ ਲੈਂਦੇ ਹਾਂ, ਕਿਉਂਕਿ ਕੋਰੋਨਾ ਦਾ ਸੀਜ਼ਨ ਹੈ ਤੇ ਜੇਕਰ ਤੁਸੀਂ $10-15 ਮਹੀਨੇ ਦਾ ਦੇ ਸਕਦੇ ਹੋ ਤਾਂ ਬਿਹਤਰ ਹੈ। ਇਹਦੇ ਲਈ ਤੁਸੀਂ ਮੇਰੇ ਤੋਂ ਲਿੰਕ ਵੀ ਮੰਗਵਾ ਸਕਦੇ ਹੋ, ਪੇਪਾਲ ਦੇ ਜ਼ਰੀਏ ਤੁਸੀਂ ਕਰ ਸਕਦੇ ਹੋ। ਸੋ ਗੁਰਦਾਸਪੁਰ ਚੱਲਦੇ ਹਾਂ, ਨਿਤਿਨ ਲੂਥਰਾ ਜੀ ਮੇਰੇ ਨਾਲ ਨੇ। ਲੂਥਰਾ ਜੀ ਸਤਿ ਸ੍ਰੀ ਅਕਾਲ। ਲੂਥਰਾ ਜੀ, ਕਿਸਾਨਾਂ ਦਾ ਅੰਦੋਲਨ ਲਗਾਤਾਰ ਭਖ ਰਿਹਾ, ਅੱਜ ਕਰਨਾਲ ਦੇ ਵਿਚ ਕਿਸਾਨਾਂ ਦੇ ਉੱਤੇ ਲਾਠੀਚਾਰਜ ਹੋਇਆ। ਸੋ 15 ਸਤੰਬਰ ਨੂੰ ਕੀ ਕਰਨ ਜਾ ਰਹੀਆਂ ਨੇ ਜੀ ਕਿਸਾਨ ਜਥੇਬੰਦੀਆਂ? ਦਾਨੇਵਾਲੀ ਸਾਹਿਬ, ਜਦੋਂ ਦਾ 3 ਜਿਹੜੇ ਆਰਡੀਨੈਂਸ ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ ਨੇ, ਕਿਸਾਨਾਂ ਦਾ ਕਹਿਣਾ ਕਿ ਕਿਸਾਨ ਮਾਰੂ ਨੇ। ਅਕਸਰ ਹੀ ਆਪਾਂ ਇਸ ਤੇ ਚਰਚਾ ਕਰਦੇ ਰਹੇ ਹਾਂ ਤੇ ਹੁਣ ਕਿਸਾਨਾਂ ਦਾ ਜਿਹੜਾ ਰੋਸ ਵਾ ਇਹ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਵਾ ਤੇ
ਪਹਿਲਾਂ ਵੀ ਪੰਜਾਬ ਦੇ ਵੱਖ ਵੱਖ ਡੀਸੀ ਦਫ਼ਤਰਾਂ ਦੇ ਬਾਹਰ ਕਈ ਜਥੇਬੰਦੀਆਂ ਇਕੱਠੀਆਂ ਹੋ ਕੇ ਧਰਨੇ ਦੇ ਲਗਾਤਾਰ ਪਿਛਲੇ 3-4 ਦਿਨ ਤੋਂ ਬੈਠੀਆਂ ਗਈਆਂ। ਹੁਣ 11 ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਨੇ, ਜਿਨ੍ਹਾਂ ਚ ਮਾਝਾ ਕਿਸਾਨ ਸੰਘਰਸ਼ ਕਮੇਟੀ ਜਿਹੜੀ ਜ਼ਿਲ੍ਹਾ ਗੁਰਦਾਸਪੁਰ ਦੇ ਹੈਗੀ ਆ ਆਗੂ ਨੇ ਇੱਥੇ ਦੇ, ਤੇ ਇਹਨਾਂ ਵੱਲੋਂ 10 ਹੋਰ ਨਾਲ ਕਿਸਾਨ ਜਥੇਬੰਦੀਆਂ ਨੂੰ ਜੋੜ ਕੇ 11 ਰਾਸ਼ਟਰੀ ਮਾਰਗ ਜਿਹੜੇ ਆ 15 ਸਤੰਬਰ ਨੂੰ ਬੰਦ ਕੀਤੇ ਜਾ ਰਹੇ ਆ ਇੱਕ ਦਿਨ ਲਈ। ਸਾਪ ਹੀ ਆਪਣੇ ਸਰੋਤਿਆਂ ਨੂੰ ਦੱਸ ਦਿੰਦੇ ਕਿ ਜੇ ਕਿਸੇ ਨੇ 15 ਸਤੰਬਰ ਨੂੰ ਬਾਹਰ ਜਾਣਾ ਵਾ ਆਪਣੇ ਘਰੋਂ ਪੰਜਾਬ ਦਾ ਦੌਰਾ ਕਰਨਾ ਜਾਂ ਦਿੱਲੀ ਤੋਂ ਕਿਸੇ ਨੇ ਜਾਂ ਚੰਡੀਗੜ੍ਹ ਤੋਂ ਆਉਣਾ ਵਾ ਤੇ ਰੂਟ ਇੱਕ ਵਾਰੀ ਜ਼ਰੂਰ ਚੈੱਕ ਕਰ ਲੈਣ, ਕਿਉਂਕਿ 11 ਰਾਸ਼ਟਰੀ ਮਾਰਗ ਜਿਹੜੇ ਆ ਕਿਸਾਨ ਜਥੇਬੰਦੀਆਂ ਬੰਦ ਕਰਨ ਜਾ ਰਹੀਆਂ ਵਾ ਇੱਕ ਦਿਨ ਲਈ। ਲੇਕਿਨ ਨਾਲ ਉਹਨਾਂ ਦਾ ਇਹ ਵੀ ਕਹਿਣਾ ਕਿ ਜੇ ਹੁਣ ਵੀ ਪਿਛਲੇ ਦਿਨੀ ਅਕਾਲੀ ਔਰ ਭਾਜਪਾ ਦੇ ਲੀਡਰਾਂ ਦੇ ਖਿਲਾਫ ਵੀ ਜੋ ਜਥੇਬੰਦੀਆਂ ਨੇ ਉਹਨਾਂ ਦੇ ਘਰਾਂ ਦੇ ਬਾਹਰ ਜਾ ਕੇ ਇਹਨਾਂ ਨੇ ਘਰਾਓ ਕੀਤਾ, ਧਰਨੇ ਦਿੱਤੇ, ਪਰ ਕੇਂਦਰ ਸਰਕਾਰ ਤੇ ਕੋਈ ਵੀ ਅਸਰ ਨਹੀਂ ਦਾਨੇ ਵਾਲੇ, ਸਭ ਇਸਦਾ ਹੋਇਆ। ਹੁਣ ਡੀਸੀ ਦਫ਼ਤਰਾਂ ਦੇ ਬਾਹਰ ਵੀ ਧਰਨੇ ਲੱਗ ਗਏ, ਹੁਣ ਰਾਸ਼ਟਰੀ ਮਾਰਗ ਬੰਦ ਕਰਨੇ ਆ ਇੱਕ ਦਿਨ ਲਈ। ਕਿਸਾਨਾਂ ਦਾ ਕਹਿਣਾ ਕਿ ਜੇ ਫਿਰ ਵੀ ਇਹ ਜੋ 3 ਬਿੱਲ ਨੇ ਇਹ ਰੱਦ ਨਾ ਕੀਤੇ ਤਾਂ ਆਉਣ ਵਾਲੇ ਦਿਨਾਂ ਵਿੱਚ ਇਸ ਤੋਂ ਬਾਅਦ ਦਿੱਲੀ ਕੂਚ ਕੀਤਾ ਜਾਏਗਾ ਔਰ ਦਿੱਲੀ ਜਿਹੜਾ ਪੱਕਾ ਧਰਨਾ ਲਾਇਆ ਜਾਏਗਾ ਜੀ। ਸੋ ਦਿੱਲੀ ਵੱਲ ਕੂਚ ਕਰਨਗੇ ਅੱਜ, ਜਿਵੇਂ ਦੱਸਿਆ ਕਰਨਾਲ ਤਾਂ ਉਹਨਾਂ ਨੂੰ ਢਾ ਲਿਆ ਸੀਗਾ ਵਿਚਾਰੇ ਕਿਸਾਨਾਂ ਨੂੰ, ਸੋ ਇਹ ਹਾਲਾਤ ਨੇ। ਤੇ ਲੂਥਰਾ ਸਾਹਿਬ ਗੁਰਦਾਸਪੁਰ ਏਰੀਆ ਕੰਨੀ ਇੱਧਰ ਤਾਂ ਨਹੀਂ ਕੋਈ ਹੜ੍ਹ ਵਰਗੀ ਜਾਂ ਪਾਣੀ ਕਿਤੇ ਰੁਕਿਆ ਹੋਵੇ ਜਾਂ ਇਹੋ ਜਿਹੀ ਸਥਿਤੀ? ਨਹੀਂ, ਦਰੋੜੇ ਸਾਹਿਬ ਇੱਥੇ ਸਾਡੇ 2 ਜਿਹੜੇ ਦਰਿਆ ਲੱਗਦੇ ਨੇ ਸਾਡੇ ਇਲਾਕੇ ਦੇ ਵਿੱਚ, ਜਿਹੜੇ ਵੱਡੇ ਗੱਲ ਕੀਤੀ ਜਾਵੇ ਮੇਨ ਨੇ, ਇੱਕ ਤਾਂ ਰਾਵੀ ਦਰਿਆ ਜੀ, ਦੂਸਰਾ ਬਿਆਸ ਦਰਿਆ। ਬਿਆਸ ਵੀ ਜਿਹੜਾ ਵਾ ਉਹ ਬਿਲਕੁਲ ਜਿਹੜਾ ਆਪਣੇ ਪੱਧਰ ਤੋਂ ਥੱਲੇ ਹੀ ਆ ਤੇ ਰਾਵੀ ਵੀ ਥੱਲੇ ਆ। ਉਹ ਚ ਦਰਿਆ ਜਿਹੜਾ ਵਾ ਇਹ ਪਠਾਨਕੋਟ ਸਾਈਡ ਦੇ ਮਕੌੜੇ ਸਾਈਡ ਤੇ ਆ ਕੇ ਰਲਦਾ ਵਾ, ਸੋ ਪਾਣੀ ਕਿਉਂਕਿ ਬਰਸਾਤ ਇੰਨੀ ਉਸ ਲੈਵਲ ਦੀ ਨਹੀਂ ਹੋਈ ਜਿਹਦੇ ਨਾਲ ਕਿਹਾ ਜਾ ਸਕੇ ਕਿ ਪਾਣੀ ਦਾ ਜਿਹੜਾ ਭਾਵ ਆ ਉਹ ਤੇਜ਼ ਵਾ ਜਾਂ ਵੱਧ ਵਾ, ਕਿਉਂਕਿ ਨਹਿਰਾਂ ਵੀ ਲਗਭਗ ਜਿਹੜੀਆਂ ਅਜੇ ਫਿਲਹਾਲ ਆਉਣੀਆਂ ਨੇ, ਸੋ ਹੜ੍ਹ ਵਰਗੀ ਸਥਿਤੀ ਅਜੇ ਫਿਲਹਾਲ ਕੋਈ ਨਹੀਂ ਜੀ। ਮਿਹਰਬਾਨੀ ਜੀ ਤੁਹਾਡੀ, ਸ਼ੁਕਰੀਆ। ਤੇ ਹੁਣ ਫਿਰੋਜ਼ਪੁਰ ਗੁਰਦਰਸ਼ਨ ਸੰਧੂ ਮੇਰੇ ਨਾਲ ਨੇ। ਗੁਰਦਰਸ਼ਨ ਜੀ ਸਤਿ ਸ੍ਰੀ ਅਕਾਲ। ਗੁਰਦਰਸ਼ਨ ਜੀ, ਵੀਡੀਓਜ਼ ਬੜੀਆਂ ਆ ਰਹੀਆਂ ਤੁਹਾਡੇ, ਜਿਹੜੇ ਗੁਰੂ ਹਰਸਾਏ ਦੇ ਵਿਧਾਇਕ ਨੇ ਤੇ ਸਾਡੇ ਖੇਡ ਮੰਤਰੀ ਨੇ, ਉਹਨਾਂ ਦਾ ਕਹਿੰਦੇ ਪੀ ਏ ਪਾਣੀ ਜਿੱਥੇ ਖੜਾ ਹੈ ਕਿਸਾਨਾਂ ਨੇ ਘੇਰ ਲਏ ਉੱਥੇ, ਉਹਨਾਂ ਨੂੰ ਕਾਫੀ ਲਾਭਾ ਕੀਤੀ ਹੈ, ਕਿੰਨਾ ਕੁ ਹਜ਼ਾਰ ਜੀ? ਆਪਾਂ ਕੱਲ ਵੀ ਜ਼ਿਕਰ ਕੀਤਾ ਸੀ ਗਾਨੇ ਵਾਲੇ ਸਾਹਿਬ, ਜਿਹੜਾ ਫਿਰੋਜ਼ਪੁਰ ਦੇ ਗੁਰੂ ਸਾਹਿਬ ਹਲਕੇ ਦਾ ਪਿੰਡ ਹੈ ਮਹਿਮਾ ਤੇ ਨਾਲ ਰੋੜਾ ਵਾਲੀ ਜਿਹੜਾ ਹੈਗਾ ਇਹ ਰਾਣਾ ਸੋਢੀ ਜਿਹੜੇ ਖੇਡ ਮੰਤਰੀ ਹੈ ਉਹਨਾਂ ਦਾ ਹਲਕੇ ਦਾ ਪਿੰਡ ਹੈ ਤੇ ਇਸ ਪਿੰਡ ਦੇ ਵਿੱਚ 2 ਨਹਿਰਾਂ ਜਿਹੜੀਆਂ ਲੰਘਦੀਆਂ, ਤੁਹਾਨੂੰ ਮੈਂ ਕੱਲ ਵੀ ਜ਼ਿਕਰ ਕੀਤਾ ਸੀ ਹੁਸੈਨੀ ਵਾਲੇ ਤੋਂ, ਉਹਦੇ ਨਾਲ ਜਿਹੜਾ ਪਾਣੀ ਦੀ ਟੱਕਰ ਲੱਗ ਜਾਂਦੀ ਹੈ ਤੇ ਪਿੱਛੇ ਸੈਂਕੜੇ ਏਕੜ ਜਿਹੜੀ ਫਸਲ ਹੈ ਉਹ ਬਾਰਿਸ਼ ਦੇ ਪਾਣੀ ਦੇ ਨਾਲ, ਚਾਹੇ ਫਿਰੋਜ਼ਪੁਰ ਦੇ ਵਿੱਚ ਬਾਰਿਸ਼ ਹੋਈ ਨੂੰ ਮੈਨੂੰ ਲੱਗਦਾ ਹਫ਼ਤੇ ਤੋਂ ਉੱਪਰ ਹੋ ਗਿਆ, ਪਰ ਉਹ ਬਾਰਿਸ਼ ਦਾ ਪਾਣੀ ਅੱਜ ਵੀ ਉਹਨਾਂ ਪੈਲੀਆਂ ਦੇ ਵਿੱਚ ਜਿਹੜਾ ਉਹ ਖੜਾ, ਜਿਹਦੇ ਕਰਕੇ ਜਿਹੜੀਆਂ ਮੁੰਜਰਾਂ ਸੀ ਝੋਨੇ ਦੀਆਂ ਡੁੱਬੀਆਂ ਹੋਈਆਂ ਉਹ ਵੀ ਨਿਸਰਨੀਆਂ ਸ਼ੁਰੂ ਹੋ ਗਈਆਂ, ਤਾਂ ਕਿਸਾਨਾਂ ਨੇ ਜਿਹੜਾ ਉੱਥੇ ਆਪਦਾ ਧਰਨਾ ਲਾਇਆ ਜਾਂ ਉਹ ਪਾਣੀ ਜਿਹੜਾ ਨਹਿਰਾਂ ਦੇ ਵਿੱਚ ਕੱਢ ਰਹੇ ਆ, ਤਾਂ ਜਿਹੜਾ ਇਹ ਰਾਣਾ ਸੋਢੀ ਦੇ ਪੀਏ ਜਿਹੜਾ ਹੈਗੇ ਸੀਗੇ ਨਸੀਬ ਸੰਧੂ ਉੱਥੇ ਪਹੁੰਚੇ ਤਾਂ ਇਹਨਾਂ ਨੇ ਗੱਡੀ ਦੇ ਅੱਗੇ ਇੱਕ ਬੰਦਾ ਬਿਠਾਇਆ ਹੋਇਆ ਸੀ ਜਿਹੜਾ ਵੀਡੀਓ ਬਣਾ ਰਿਹਾ ਸੀ ਪਾਣੀ ਦੇ ਵਿੱਚੋਂ ਗੱਡੀ ਜਾ ਰਹੀ ਆ, ਤੇ ਉਹ ਬੰਦਾ ਵੀਡੀਓ ਬਣਾ ਰਿਹਾ ਨਾਲ ਇਹਨਾਂ ਨੂੰ ਦਿਖਾ ਰਿਹਾ ਵੀ ਅਸੀਂ ਪਾਣੀ ਚੋਂ ਜਾ ਰਹੇ ਹਾਂ, ਅਸੀਂ ਜਾਇਜ਼ਾ ਲੈ ਰਹੇ ਹਾਂ, ਹਨਾ। ਉਹ ਜਦੋਂ ਉਹਨਾਂ ਕਿਸਾਨਾਂ ਨੇ ਵੇਖਿਆ ਜਿਹੜੇ ਪੀੜ ਤੋਂ ਸੀ ਜਿਹੜੇ ਵਿਚਾਰੇ ਫਸੇ ਹੋਏ ਨੇ, ਉਹਨਾਂ ਕਿਸਾਨਾਂ ਨੇ ਦੇਖਿਆ ਤਾਂ ਉਹਨਾਂ ਨੇ ਇਹਨਾਂ ਦੀ ਗੱਡੀ ਘੇਰੀ, ਉਹਨਾਂ ਨੇ ਕਿਹਾ ਵੀ ਤੁਸੀਂ ਦੱਸੋ ਵੀ ਸਾਡਾ ਕੀ ਸੁੱਖ ਸਾਧ ਪੁੱਛਣ ਆਏ ਹੋ, ਕੋਈ ਸਾਡੀ ਹੈਲਪ ਕਰਨ ਆਏ ਹੋ, ਠੀਕ ਆ, ਸਾਨੂੰ ਕੁਛ ਹੈਲਪ ਦੇਣਾ, ਸ਼ਾਬਾਸ਼ੀ ਹੀ ਮੀਡੀਆ ਫੋਕੀ ਸ਼ਾਬਾਸ਼ੀ ਲੈਣ ਆਏ ਹੋ ਵੀ ਵੀਡੀਓ ਬਣਾ ਕੇ ਤੁਸੀਂ ਫੇਸਬੁੱਕ ਤੇ ਪਾ ਦੇਣੀ ਕਿ ਅਸੀਂ ਜਿਹੜਾ ਹੈਗਾ ਉਹ ਮਹੀਨੇ ਦੇ ਫਲਾਣੇ ਫਲਾਣੇ ਜਿਹੜੇ ਪਿੰਡਾਂ ਦਾ ਜਾਇਜ਼ਾ ਲਿਆ। ਤਾਂ ਉਹ ਲੋਕਾਂ ਨੇ ਜਦੋਂ ਉਹਨਾਂ ਕਿਸਾਨ ਯੂਨੀਅਨ ਦੇ ਜਿਹੜੇ ਹੈਗੇ ਆ ਜਥੇਬੰਦੀ ਉਹਨਾਂ ਨੇ ਜਦੋਂ ਘੇਰਿਆ ਤਾਂ ਉਹ ਵਾਰ ਵਾਰ ਜਿਹੜੀਆਂ ਸਟੇਜੀ ਗੱਲਾਂ ਜਿਹੜੀਆਂ ਹੁੰਦੀਆਂ ਨੇ ਸਿਆਸੀ ਲੋਕਾਂ ਦੀਆਂ ਉਹੀ ਕਰਕੇ ਮਨ ਪਰਚਾਵਾ ਕਰ ਰਹੇ ਸੀ, ਪਰ ਲੋਕ ਜਿਹੜੇ ਕਹਿ ਰਹੇ ਸੀ ਕਿ ਸਾਨੂੰ ਜਿਹੜਾ ਹੈਗਾ ਇੱਥੇ ਦੱਸੋ ਤੁਸੀਂ ਸਹੂਲਤ ਕੀ ਦੇ ਰਹੇ ਹੋ, ਅਸੀਂ ਤੁਹਾਨੂੰ ਵੋਟਾਂ ਪਾਈਆਂ, ਕਿਉਂਕਿ ਕਾਂਗਰਸ ਦੇ ਲੋਕ ਜਿਹੜੇ ਉਹਨਾਂ ਪਿੰਡਾਂ 'ਚ ਕਾਂਗਰਸ ਦੀ ਜਿਹੜੀ ਹੈਗੀ ਬਹੁ ਗਿਣਤੀ ਜ਼ਿਆਦਾ ਹੈ, ਤੇ ਉਹ ਲੋਕਾਂ ਦਾ ਕਹਿਣਾ ਕਿ ਅਸੀਂ ਤੁਹਾਨੂੰ ਵੋਟਾਂ ਪਾਈਆਂ ਭਾਈ, ਸਾਨੂੰ ਦੱਸੋ ਤੁਸੀਂ ਸਾਨੂੰ ਕੋਈ ਮੋਟਰਾਂ ਲਾ ਕੇ ਸਾਡੀਆਂ ਫਸਲਾਂ 'ਚੋਂ ਪਾਣੀ ਕਢਾ ਰਹੇ ਹੋ, ਤਾਂ ਤੁਸੀਂ ਸਾਡੀ ਕੀ ਹੈਲਪ ਕਰਨ ਵਾਸਤੇ ਆਏ ਹੋ ਜਿਹੜਾ ਤੁਸੀਂ ਆਹ 2-3 ਗੱਡੀਆਂ ਲੈ ਕੇ ਰਾਊਂਡ ਕਰ ਰਹੇ ਹੋ, ਪਰ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਸਟੇਜੀ ਭਾਸ਼ਣ ਦੇ ਕੇ ਰਾਣਾ ਸਾਹਿਬ ਆਹ ਕਰ ਰਹੇ ਨੇ, ਰਾਣਾ ਸੋਢੀ ਆਹ ਕਰ ਰਹੇ ਨੇ, ਉਹਨਾਂ ਨੇ ਇਲਾਕੇ ਵਾਸਤੇ ਬਹੁਤ ਕੁਛ ਕੀਤਾ, ਚਲੋ ਕੀਤਾ ਹੋਊਗਾ, ਪਰ ਜਦੋਂ ਕਿਸਾਨਾਂ ਤੇ ਮੁਸੀਬਤ ਆਉਂਦੀ ਹੈ, ਅੱਜ ਦੇਖੋ ਕਿਸਾਨੇ ਵਾਲੀਆ ਸਾਹਿਬ ਉਹਨਾਂ ਦਾ ਪੱਕਿਆ ਹੋਇਆ ਝੋਨਾ ਜਿਹੜਾ ਹੈ
ਉਹ ਮੁੰਜਰਾਂ ਦੇ ਵਿੱਚੋਂ ਉੱਗਣਾ ਸ਼ੁਰੂ ਹੋ ਗਿਆ ਦੁਬਾਰਾ ਤੋਂ ਦੱਸੋ ਠੀਕ ਹੈ ਨਾ ਅੱਜ ਕਿਸਾਨਾਂ ਤੇ ਮੁਸੀਬਤ ਆ ਅੱਜ ਕੋ ਨਾਲ ਖੜਨ ਦੀ ਲੋੜ ਹੈ ਤੇ ਜਿਹੜੇ ਮੰਤਰੀ ਨੇ ਉਹ ਚੰਡੀਗੜ੍ਹ ਬੈਠੇ ਨੇ ਚਾਹੇ ਉਹਨਾਂ ਦੇ ਪੀਏ ਜਿਹੜੇ ਰਾਊਂਡ ਲਾ ਰਹੇ ਪਰ ਉਹਦਾ ਅਸਰ ਕੀ ਹੋ ਰਿਹਾ ਅਸਰ ਤਾਂ ਕੋਈ ਨਹੀਂ ਮੈਂ ਤਾਂ ਇਹੀ ਗੱਲ ਕਹਿੰਦਾ ਤੁਸੀਂ ਗਏ ਹੋ ਲੋਕਾਂ ਨੂੰ ਠਿੱਠ ਵੀ ਕਰੇ ਤੇ ਇਹਦੇ ਨਾਲ ਕੋਈ 2000 ਮੈਨੂੰ ਹੁਣ ਦੇਖੋ ਖਾਲਸਾ ਏਡਾਲਿਆਂ ਦਾ ਫੋਨ ਆ ਕੇ ਪਿਆ ਜੀ ਉਹ ਮੈਨੂੰ ਉਹਨਾਂ ਨੇ ਕਹਿੰਦੇ ਵੀ ਆਪਾਂ ਕੀ ਕਰ ਸਕਦੇ ਆ ਪਰਿਵਾਰ ਮੈਂ ਕਿਹਾ ਜੀ ਦੇਖੋ ਹਜੇ ਬਿਮਾਰੀ ਵਾਲੀ ਗੱਲ ਨਹੀਂ ਹੈ ਉੱਥੇ ਜਾਂ ਘਰ ਤਰੇੜਾਂ ਆਈਆਂ ਨੇ ਉਹ ਬਾਅਦ ਦੀਆਂ ਗੱਲਾਂ ਨੇ ਪਰ ਜੇਕਰ ਅਸੀਂ ਕੋਈ 10-20 ਕਿਲੋਮੀਟਰ ਕੱਚੀ ਪਾਈਪ ਜਿਹਨੂੰ ਸਟਕਾ ਕਹਿੰਦੇ ਆ ਉਹ ਲੈ ਕੇ ਚਲੇ ਜਾਈਏ ਕੁਛ ਡੀਜ਼ਲ ਪ੍ਰੋਵਾਈਡ ਕਰ ਦਈਏ ਕਿਸਾਨਾਂ ਨੂੰ ਉਹਨਾਂ ਦਾ ਖੇਤਾਂ ਚੋਂ ਪਾਣੀ ਨਿਕਲ ਜੇ ਬਹੁਤ ਵੱਡੀ ਗੱਲ ਹੈ ਕਹਿੰਦੇ ਜੀ ਤੁਹਾਨੂੰ ਅਸੀਂ ਕਹਿੰਦੇ ਕਰਦੇ ਆ ਜੀ ਫਾਲੋ ਅਪ ਦੇਖੋ ਖਾਲਸਾ ਏਡ ਦੇ ਮੇਰੀ ਰਿਪੋਰਟ ਦਾ ਜਿਹੜਾ ਹੈਗਾ ਦੇਖੋ ਉਹ ਨੋਟਿਸ ਲਿਆ ਉਹਨਾਂ ਨੇ ਫੋਨ ਕੀਤਾ ਬਹੁਤ ਵੱਡੀ ਗੱਲ ਆ ਰੇਡੀਓ ਪੰਜਾਬ ਟੂਡੇ ਨੂੰ ਜਿਹੜਾ ਲੋਕ ਫਾਲੋ ਕਰਦੇ ਆ ਸੁਣਦੇ ਆ ਖਾਲਸਾ ਏਡ ਨੇ ਜਿਹੜਾ ਇਨੀਸ਼ੀਏਟਿਵ ਲਿਆ ਬਹੁਤ ਕਾਬਲੇ ਤਾਰੀਫ ਆ ਉਹਨਾਂ ਲੋਕਾਂ ਨੂੰ ਲੋੜ ਹੈ ਕਿਸਾਨਾਂ ਨੂੰ ਕਿਉਂਕਿ ਦੇਖੋ ਇਹਨਾਂ ਮਹੀਨਿਆਂ ਦੇ ਵਿੱਚ ਕਿਸਾਨਾਂ ਦੇ ਕੋਲੇ ਰੋਜੀ ਰੋਟੀ ਜਿਹੜਾ ਹੈਗਾ ਪੈਸਾ ਪੂਸਾ ਕੋਈ ਨਹੀਂ ਹੁੰਦਾ ਆੜ੍ਹਤੀਆਂ ਦੇ ਮੂੰਹ ਤੇ ਦੇਖਦੇ ਕਿਸਾਨ ਜੇ ਆਪਾਂ ਖੁੱਲੀ ਤਰੀਕੇ ਨਾਲ ਗੱਲ ਕਰੀਏ ਤਾਂ ਕਿਸਾਨਾਂ ਦੀ ਲੋੜ ਆ ਡੀਜ਼ਲ ਦੀ ਅੱਜ ਉੱਥੇ ਲੋੜ ਆ ਡੀਜ਼ਲ ਦੀ ਉਹਨਾਂ ਨੂੰ ਕਿਉਂਕਿ ਟਰੈਕਟਰ ਕਿਸਾਨਾਂ ਨੇ ਆਪਦੇ ਲਾਏ ਹੋਏ ਆ ਆਰਥਿਕ ਪੱਖੋਂ ਇੰਨੇ ਜ਼ਿਆਦਾ ਕੋਈ ਸਾਰੇ ਮਜ਼ਬੂਤ ਨਹੀਂ ਹੁੰਦੇ ਡੇਲੀ ਨਾਲੇ ਦੇਖੋ ਜੀ ਆਪਣੇ ਵੀ ਕਹਿ ਦਿੰਦੇ ਜਿਹਦੇ ਖੇਤ ਚ ਪਾਣੀ ਖੜਾ ਅਗਲਾ ਕਹਿੰਦਾ ਤੂੰ ਕੱਢ ਲਾ ਭਾਈ ਮੇਰਾ ਤਾਂ ਪਾਣੀ ਨਿਕਲ ਕੇ ਭਾਵੇਂ ਤੇਰੇ ਆ ਗਿਆ ਸਾਂਝਗਿਰੀ ਕਈ ਨਹੀਂ ਪਾਉਂਦੇ ਗੇ ਇਹ ਵੀ ਸਾਡੇ ਵਿੱਚ ਕਮਜ਼ੋਰੀ ਆ ਥੋੜੀ ਜੀ ਪਰ ਫਿਰ ਵੀ ਇਸ ਇਲਾਕੇ ਦੇ ਵਿੱਚ ਚਲੋ ਥੋੜਾ ਭਾਈਚਾਰਕ ਸਾਂਝ ਕਾਫੀ ਆ ਲੋਕ ਜਿਹੜਾ ਉਹ ਆਪਸੀ ਮਿਲੀ ਜਿਹੜੀ ਹੈਗੀ ਆ ਇੱਕ ਦੂਜੇ ਦੇ ਭਾਈਚਾਰੇ ਦੇ ਨਾਲ ਆਪਸੀ ਕੰਟਰੀਬਿਊਸ਼ਨ ਦੇ ਨਾਲ ਜਿਹੜਾ ਉਸ ਇਲਾਕੇ ਚੋਂ ਪਾਣੀ ਕੱਢ ਰਹੇ ਪਰ ਇਹ ਦਾਨੇ ਵਾਲੇ ਸਾਹਿਬ ਮੁਸੀਬਤ ਬੜੀ ਪੁਰਾਣੀ ਆ ਜਦੋਂ ਵੀ ਬਾਰਿਸ਼ ਜ਼ਿਆਦਾ ਹੁੰਦੀ ਆ ਇਹਨਾਂ ਚ ਪਾਣੀ ਸਟੋਰ ਹੋ ਜਾਂਦਾ ਕੋਈ ਵੱਡੇ ਸਾਰਥਿਕ ਹੱਲ ਕੱਢਣ ਦੀ ਲੋੜ ਆ ਜਿਹੜੇ ਨੇਤਾ ਵੋਟਾਂ ਮੰਗਣ ਵਾਸਤੇ ਨਾ ਪਿੰਡਾਂ ਚ ਆਉਂਦੇ ਆ ਉਹਨਾਂ ਨੂੰ ਚਾਹੀਦਾ ਕੋਈ ਜਿਹੜਾ ਪੱਕਾ ਹੱਲ ਜਦੋਂ ਵੀ ਪਾਣੀ ਖੜੇ ਉਹਦਾ ਪੱਕਾ ਹੱਲ ਹੋਵੇ ਜੇ ਇੰਨੀਆਂ ਮੋਟਰਾਂ ਲੱਗੀਆਂ ਤਾਂ ਜਾਂ ਇੰਨੇ ਪ੍ਰਬੰਧ ਹੋ ਜਾਣਗੇ ਜੀ ਜੀ ਠੀਕ ਹੈ ਉਹ ਕੁਛ ਨੀ ਹੋ ਰਿਹਾ ਉਹ ਸਿਰਫ ਰਾਣਾ ਸੋਢੀ ਕਦੀ ਵੀ ਇਹਨਾਂ ਪਿੰਡਾਂ ਚ ਹੁਣ ਤੱਕ ਕਿਉਂਕਿ ਹਫ਼ਤੇ ਤੋਂ ਜ਼ਿਆਦਾ ਹੋ ਗਿਆ ਪਿੰਡਾਂ ਚ ਪਾਣੀ ਖੜੇ ਨੂੰ 10 ਦਿਨ ਦੇ ਕਰੀਬ ਬਾਰਿਸ਼ ਹੋਈ ਨੂੰ ਹੋ ਗਿਆ ਉਹ ਪਾਣੀ ਪਿੱਛੋਂ ਜਿੰਨਾ ਵੀ ਸਪਰੇ ਆਉਂਦਾ ਸੀਗਾ ਹਫ਼ਤੇ ਤੋਂ ਤਾਂ ਪਾਣੀ ਸਟੋਰ ਹੋ ਗਿਆ ਹੁਣ ਝੋਨਾ ਫੁੱਟਣ ਲੱਗ ਗਿਆ ਤਾਂ ਮੰਤਰੀ ਨੂੰ ਕਹਿੰਦਾ ਸੀ ਆਪਦੇ ਪਿੰਡਾਂ ਚ ਆ ਕੇ ਦੇਖਣਾ ਪਰ ਕੋਈ ਨੀ ਉਹਨਾਂ ਦੀ ਸਾਰ ਲੈਣ ਵਾਲਾ ਦੇਖਣਾ ਹੋਊਗਾ ਕਿ ਆਉਣ ਵਾਲੇ ਦਿਨਾਂ ਚ ਕਿਉਂਕਿ ਪ੍ਰਸ਼ਾਸਨ ਰੱਬ ਭਲੀ ਕਰੇ ਸ਼ਾਇਦ ਸੈਟਰਡੇ ਨੂੰ ਫਿਰ ਅਸੀਂ ਕੱਢਦੇ ਆਂ ਜੀ ਗੱਡੀ ਤੁਹਾਡੇ ਕੋਲੇ ਮਾਰਦੇ ਆਂ ਜੀ ਧੰਨਵਾਦ ਹਾਂਜੀ ਮਿਹਰਬਾਨੀ ਧੰਨਵਾਦ ਜੀ ਤੁਹਾਡਾ ਸੋ ਇਹ ਸਨ ਗੁਰਦਰਸ਼ਨ ਸੰਧੂ ਹੋਰੀ ਸੋ ਬਿਲਕੁਲ ਜੀ ਤੁਹਾਡਾ ਆਪਣਾ ਜਿਹੜਾ ਰੇਡੀਓ ਸਟੇਸ਼ਨ ਹੈ ਤੇ ਵੈਬ ਪੇਜ ਹੈ ਆਪਣਾ ਵਟਸਐਪ ਦੇ ਉੱਤੇ ਇਹਨਾਂ ਸੋਰੀ ਫੇਸਬੁੱਕ ਦੇ ਉੱਤੇ ਉਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਤੁਹਾਡੇ ਪਿਆਰ ਦੇ ਨਾਲ ਨੋਟਿਸ ਲਿਆ ਜਾ ਰਿਹਾ ਜੇਕਰ ਦੇਖੋ ਖਾਲਸਾ ਏਡ ਦਾ ਫੋਨ ਆਉਂਦਾ ਤਾਂ ਬੜੀ ਇੱਕ ਅੱਛੀ ਚੀਜ਼ ਆ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਉਹਨਾਂ ਨੇ ਪੁੱਛਿਆ ਤੇ ਮੈਂ ਇਹੀ ਗੱਲ ਕਹੀ ਕਿ ਆਪਾਂ ਹੋਰ ਕੁਛ ਨਹੀਂ ਕੋਈ ਡੀਜ਼ਲ ਕੋਈ ਸਟਕੇ ਦੀਆਂ ਪੈਪਾਂ ਇਹੀ ਦੇ ਦਈਏ ਪਾਣੀ ਨਿਕਲਣ ਦਾ ਇੰਤਜ਼ਾਮ ਹੋ ਜੇ ਤਾਂ ਬਹੁਤ ਵੱਡੀ ਗੱਲ ਹੈ ਟਰੈਕਟਰ ਹਾਇਰ ਕਰਕੇ ਦੇ ਦਈਏ ਉਹਨਾਂ ਨੂੰ ਪਾਣੀ ਜਲਦੀ ਨਿਕਲ ਜੇ ਕਿਉਂਕਿ ਦੇਖੋ ਜਿੰਨੀ ਛੇਤੀ ਜਲਦੀ ਪਾਣੀ ਨਿਕਲ ਜੂਗਾ ਹੁਣ ਲਗਾਤਾਰ ਦੇਖੋ ਟੈਂਪਰੇਚਰ ਦਿਨ ਤੇ ਰਾਤ ਦਾ ਇੱਕ ਹੋ ਗਿਆ ਲਗਭਗ ਦਿਨ ਰਾਤ ਜਿਹੜਾ ਉਹ ਵੀ ਬਰਾਬਰ ਜੇ ਹੋ ਗਏ ਨੇ ਸਮਾਂ ਜਿਹੜਾ ਹੈ ਸੋ ਇਸ ਸਮੇਂ ਦੇ ਵਿੱਚ ਹੁਣ ਸਤੰਬਰ ਆ ਗਿਆ 20 ਅਕਤੂਬਰ ਤੋਂ ਕਣਕ ਦੀ ਬਿਜਾਈ ਸ਼ੁਰੂ ਹੋ ਜਾਣੀ ਹੈ ਗਰਮੀ ਘਟਦੀ ਜਾ ਰਹੀ ਹੈ ਇਸ ਕਰਕੇ ਬੜੇ ਸਾਨੂੰ ਜਿਹੜੀ ਹੈ ਚਿੰਤਾ ਦਾ ਵਿਸ਼ਾ ਹੈ ਉਹਨਾਂ ਕਿਸਾਨਾਂ ਦੇ ਲਈ ਜਿਹੜੇ ਵਿਚਾਰੇ ਲਗਾਤਾਰ 94 ਦੇ ਵਿੱਚ ਫਿਰ 97 ਦੇ ਵਿੱਚ ਪਤਾ ਨਹੀਂ 2014 ਦੇ ਵਿੱਚ ਕਿੰਨੇ ਵਾਰੀ ਜਿਹੜਾ ਉਹ ਆਪਣੀ ਨਹੀਂ ਹੈ ਉਹ ਉਹਨਾਂ ਜਿਹੜਾ ਕਵਾਂਗੇ ਰਾਜਨੀਤੀ ਦੀ ਭੇਂਟ ਚੜੇ ਨੇ ਕਿ ਸੇਮ ਨਾਲੇ ਪੁੱਟੇ ਗਏ ਇਹਦੇ ਵਿੱਚ ਮੈਨੂੰ ਬੜੀਆਂ ਇਨਪੁੱਟਸ ਆ ਰਹੀਆਂ ਸੋ ਡਿਟੇਲ ਦੇ ਵਿੱਚ ਇਹਦੀ ਰਿਪੋਰਟ ਮੈਂ ਕਰਾਂਗਾ ਕਿ ਕਿੱਥੇ ਕਿੱਥੇ ਕਿਹੜੇ ਕਿਹੜੇ ਕਿਸਾਨਾਂ ਦਾ ਜਿਹੜਾ ਹੈਗਾ ਕਿੰਨਾ ਨੁਕਸਾਨ ਹੋਇਆ ਕਿਵੇਂ ਨੁਕਸਾਨ ਹੋਇਆ ਬੋਲਣਗੇ ਦੱਸਣਗੇ ਕਿ ਅਸਲ ਦੇ ਵਿੱਚ ਪਲਾਨ ਕੀ ਸੀ ਕਈਆਂ ਤੋਂ ਮੰਗੇ ਵੀ ਹੈ ਕਿ ਮੈਨੂੰ ਪਲਾਨ ਦੇ ਦਿਓ ਜੀ ਅਮਨਦੀਪ ਜੀ ਮੇਰੇ ਨਾਲ ਨੇ ਤੇ ਅਮਨਦੀਪ ਜੀ ਸਤਿ ਸ੍ਰੀ ਅਕਾਲ ਜੀ ਅਮਨਦੀਪ ਜੀ ਕੱਲ ਟੈਂਕੀ ਤੇ ਚੜੇ ਪਤੀ ਪਤਨੀ ਦਾ ਕੀ ਬਣਿਆ ਜੀ ਉਹ ਫਿਲਹਾਲ ਦੇਖੋ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਹੈਗਾ ਨੀਚੇ ਉਤਾਰ ਲਏ ਸੀ ਪਰ ਇਹਨਾਂ ਖਿਲਾਫ਼ ਜਿਹੜਾ ਹੈਗਾ ਕਾਰਵਾਈ ਕਰਦਿਆਂ 8 ਲੋਕਾਂ ਦੇ ਮਾਮਲਾ ਦਰਜ ਕੀਤਾ ਹੈਗਾ ਜਿਹਨਾਂ ਚੋਂ 2 ਜਿਹੜੇ ਪੱਤਰਕਾਰ ਵੀ ਨੇ ਜਿਹੜੇ ਉੱਪਰ ਚੜ ਕੇ ਉਹਨਾਂ ਦਾ ਇੰਟਰਵਿਊ ਕਰਕੇ ਆਇਆ ਸੀ ਫਿਲਹਾਲ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਇਸ ਸਾਰੇ ਮਾਮਲੇ ਦੇ ਪਿੱਛੇ ਜਿਹੜਾ ਹੈਗਾ ਕੋਰਟ ਦਾ ਮੈਟਰ ਦੱਸਿਆ ਜਾ ਰਿਹਾ ਵੀ ਜਿਹੜਾ ਕੋਰਟ ਦਾ ਮੈਟਰ ਹੈ ਪਰ ਜੇ ਉਹਨਾਂ ਨੇ ਟੈਂਕੀ ਦੇ ਚੜ੍ਹਨ ਦੀ ਗਲਤੀ ਕੀਤੀ ਆ ਉਸ ਸਬੰਧੀ ਇਹਨਾਂ ਦੇ ਮਾਮਲਾ ਦਰਜ ਕੀਤਾ ਹੈਗਾ ਕਿਉਂਕਿ ਉਹ ਹੇਠਾਂ ਵੀ ਲਿਖਿਆ ਹੋਇਆ ਵੀ ਡੀਸੀ ਦਾ ਪਰ ਬਿਲਕੁਲ ਜੀ ਬਿਲਕੁਲ ਜਦੋਂ ਕਰੀਬ 4-5 ਸਾਲ ਪਹਿਲਾਂ ਈਜੀਐਸ ਅਧਿਆਪਕਾਂ ਨੇ ਬੜਾ ਇਹ ਚੱਕਿਆ ਸੀ ਕੰਮ ਪਾਣੀ ਦੀ ਟੈਂਕੀ ਚੜ੍ਹਾ ਉਸ ਤੋਂ ਬਾਅਦ ਜਿਹੜਾ ਹੈਗਾ ਸਰਕਾਰ ਵੱਲੋਂ ਫੈਸਲਾ ਲਿਆ ਗਿਆ ਸੀ ਵੀ ਇਸ ਟੈਂਕੀ ਤੇ ਚੜ੍ਹਨ ਵਾਲੇ ਖਿਲਾਫ਼ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਇਆ ਕਰੇਗੀ ਜੀ ਸੋ ਕੀ ਕਿਹੜੀਆਂ ਧਰਾਵਾਂ ਪਤਾ ਚੱਲਿਆ ਫਿਲਹਾਲ ਜਿਹੜਾ ਹੈਗਾ ਜੀ ਇਸ ਸਬੰਧੀ ਪੁਲਿਸ ਵੱਲੋਂ ਜਾਣਕਾਰੀ ਉਪਲਬਧ ਨਹੀਂ ਕਰਵਾਈ ਗਈ ਇੰਨੀ ਜਾਣਕਾਰੀ ਜ਼ਰੂਰ ਦੱਸਿਆ ਗਿਆ ਵੀ 8 ਲੋਕਾਂ ਖਿਲਾਫ਼ ਮਾਮਲਾ ਦਰਜ ਕੀਤਾ ਗਿਆ ਜੀ ਸੋ ਕੋਰੋਨਾ ਦੇ ਅੰਕੜੇ ਕੀ ਬੋਲਦੇ ਆ ਬਠਿੰਡੇ ਦੇ ਇੱਕ ਬਹੁਤ ਹੀ ਸੀਨੀਅਰ ਡਾਕਟਰ ਵੀ ਕੋਰੋਨਾ ਦੀ ਭੇਂਟ ਚੜ ਗਏ ਨੇ ਜੀ
ਜਿਹੜਾ ਹੈਗਾ ਦੇਖੋ ਕੋਰੋਨਾ ਦਾ ਹਮਲਾ ਉਹ ਲਗਾਤਾਰ ਵੱਧ ਰਿਹਾ ਜੀ। ਅੱਜ 147 ਜਿਹੜੇ ਮਾਮਲੇ ਹੈਗੇ ਸਾਹਮਣੇ ਆਏ ਨੇ, ਕੱਲ ਵੀ ਕਰੀਬ ਇੰਨਾ ਕੀ ਅੰਕੜਾ ਸੀਗਾ। ਰੋਜ਼ ਜਿਹੜਾ 100 ਤੋਂ 150 ਆਪਣਾ ਜਿਹੜਾ ਹੈਗਾ ਲੋਕ ਕੋਰੋਨਾ ਦੀ ਮਾਰ ਹੇਠ ਆ ਰਹੇ ਨੇ। ਪਰ ਫਿਲਹਾਲ ਜਿਹੜੇ ਲੋਕ ਇਸ ਚੀਜ਼ ਨੂੰ ਸਮਝਣ ਨੂੰ ਤਿਆਰ ਨੀ, ਭਾਵੇਂ ਸਰਕਾਰ ਨੇ ਲਾਕਡਾਊਨ ਦੇ ਦੁਆਰੇ ਜਿਹੜਾ ਹੈਗਾ ਸ਼ਨੀਵਾਰ ਦਾ ਖੋਲ ਦਿੱਤਾ, ਪਰ ਲੋਕ ਕਿਤੇ ਨਾ ਕਿਤੇ ਹਾਲੇ ਵੀ ਅਣਗਹਿਲੀ ਵਰਤ ਰਹੇ ਨੇ, ਜਿਸ ਕਾਰਨ ਜਿਹੜਾ ਹੈਗਾ ਲਗਾਤਾਰ ਅੰਕੜੇ ਵੱਧ ਰਹੇ ਨੇ। ਬਠਿੰਡਾ ਚ ਜੇ ਆਪਾਂ ਗੱਲ ਕਰੀਏ, ਹਰ ਤੁਹਾਨੂੰ ਸ਼ੋਪ ਦੇ ਉੱਤੇ ਜਿਹੜਾ ਹੈਗਾ ਵੱਡੀ ਗਿਣਤੀ ਚ ਲੋਕ ਇਕੱਠੇ ਹੋਏ ਮਿਲਣਗੇ। ਇਹ ਤਾਂ ਬਿਲਕੁਲ ਜੀ, ਪਾਰਕਾਂ ਦੇ ਵਿੱਚ ਦੇਖ ਲੋ ਜਵਾਕ ਇੱਕ ਦੂਜੇ ਦੇ ਉੱਤੇ ਚੜੇ ਬੈਠੇ ਨੇ, ਮਸਾ ਜਿਵੇਂ ਮੌਕਾ ਮਿਲਿਆ ਹੁੰਦਾ। ਬੁਰਾ ਹਾਲ ਹੈ ਸਿੱਧੇ ਤੌਰ ਤੇ ਆਖੀ ਕਿ ਲੋਕਾਂ ਨੂੰ ਵੀ ਚਾਹੀਦਾ ਵੀ ਕੁਛ ਨਾ ਕੁਛ ਉਹ ਆਪ ਸੋਚਣ। ਬਿਲਕੁਲ ਜੀ ਬਿਲਕੁਲ ਸੋਸ਼ਲ ਡਿਸਟੈਂਸਿੰਗ ਦਾ ਖਾਸ ਕਰਕੇ ਧਿਆਨ ਰੱਖਣਾ। ਸਪਰੈਡ ਵੱਧ ਗਿਆ, ਪਤਾ ਹੀ ਨਹੀਂ ਹੈ ਕਿਹੜੇ ਬੰਦੇ ਨੂੰ ਹੈਗਾ ਕਿਹੜੇ ਨੂੰ ਨਹੀਂ ਹੈਗਾ। ਹਾਂਜੀ ਹਾਂਜੀ ਹਾਂਜੀ, ਦੇਖੋ ਇੱਕ ਤਰ੍ਹਾਂ ਨਾਲ ਜਿਹੜਾ ਹੈਗਾ, ਜਿਹੜਾ ਬਠਿੰਡਾ ਪਹਿਲਾਂ ਗ੍ਰੀਨ ਜ਼ੋਨ ਚੱਲ ਰਿਹਾ ਸੀਗਾ, ਹੁਣ ਇੱਥੇ ਰੋਜ਼ ਦੇ ਜਿਹੜਾ 100 ਤੋਂ 150 ਲੋਕ ਜਿਹੜੇ ਹੈਗੇ ਆ ਇਹਦੇ ਨਾਲ ਪੀੜਿਤ ਹੋ ਰਹੇ ਨੇ। ਤੇ ਦੂਜੀ ਗੱਲ ਹੈ ਵੀ ਜਿਵੇਂ ਅੱਜ ਦੇ ਡਾਕਟਰ ਜਿਹੜੇ ਸੀਨੀਅਰ ਗਰੀਬਾਂ ਦਾ ਮਸੀਹਾ ਕਿਹਾ ਜਾਂਦਾ ਸੀ ਡਾਕਟਰ ਮੇਰਾ ਰਾਮ, ਉਹਨਾਂ ਜਿਹੜਾ ਹੈਗਾ ਇਸ ਜਿਹੜਾ ਹੈਗਾ ਵਾਇਰਸ ਕਾਰਨ ਮੌਤ ਹੋਈ ਹੈ। ਸੋ ਸੋਚਣ ਵਾਲੀ ਗੱਲ ਹੈ, ਥੋੜਾ ਜਿਹਾ ਲੋਕਾਂ ਨੂੰ ਸੋਸ਼ਲ ਡਿਸਟੈਂਸਿੰਗ ਵੱਲ ਧਿਆਨ ਦੇਣਾ ਚਾਹੀਦਾ, ਫੇਸ ਮਾਸਕ ਤੇ ਸੈਨੀਟਾਈਜ਼ਰ ਦੀ ਵਰਤੋਂ ਕਰਨੀ। ਬਿਲਕੁਲ, ਬਾਕੀ ਮੇਲਾ ਡਾਕਟਰ ਮੇਲਾ ਰਾਮ ਤਾਂ ਵਾਕਿਆ ਕਹਿੰਦੇ ਕਿ ਸਰਕਾਰੀ ਜਿਵੇਂ ਹਸਪਤਾਲਾਂ ਦੇ ਵਿੱਚ ਘੱਟ ਰੇਟ ਦੇ ਉੱਤੇ ਇਲਾਜ ਹੁੰਦਾ, ਕਹਿੰਦਾ ਉਹਨਾਂ ਦੀ ਵੀ ਸਥਿਤੀ ਜਿਹੜੀ ਹੈ ਕਿ ਬਹੁਤ ਹੀ ਨਰਮ ਸੁਭਾਅ ਦੇ ਤੇ ਹਮੇਸ਼ਾ ਮੰਨਿਆ ਜਾਂਦਾ ਸੀਗਾ ਕਿ ਉਹਨਾਂ ਨੇ ਕਿਸੇ ਦੀ ਵੀ ਅੱਜ ਤੱਕ ਇਹ ਉਹਨਾਂ ਦੇ ਉੱਤੇ ਦੋਸ਼ ਨਹੀਂ ਲੱਗਿਆ ਕਿ ਉਹਨਾਂ ਨੇ ਕਿਸੇ ਦੀ ਲੁੱਟ ਕੀਤੀ ਹੋਵੇ। ਹਾਂ ਬਿਲਕੁਲ ਜੀ, ਦੇਖੋ ਫਿਲਹਾਲ ਜਿਹੜਾ ਹੈਗਾ ਇਸ ਚੀਜ਼ ਨੂੰ ਲੈ ਕੇ ਸਮਾਜ ਸੇਵੀ ਸੰਸਥਾ ਬੁੱਧੀਜੀਵੀ ਵਰਗ ਨੇ ਜਿਹੜਾ ਹੈਗਾ ਸ਼ੋਕ ਪ੍ਰਗਟ ਕੀਤਾ ਮੇਲਾ ਰਾਮ ਡਾਕਟਰ ਮੇਲਾ ਰਾਮ ਦੀ ਜਿਹੜੇ ਹੈਗੇ ਅਚਾਨਕ ਹੋਈ ਮੌਤ ਤੋਂ। ਪਰ ਇਹ ਜਿਹੜਾ ਹੈਗਾ ਇਹ ਵੀ ਕੋਰੋਨਾ ਦੀ ਲਪੇਟ ਚ ਆਉਣ ਤੋਂ ਬਾਅਦ ਪਰਿਵਾਰ ਸਦਮੇ ਦੇ ਵਿੱਚ ਹੈਗਾ, ਤੇ ਲੋਕਾਂ ਨੂੰ ਇਸ ਚੀਜ਼ ਨੂੰ ਸਮਝਣਾ ਚਾਹੀਦਾ ਵੀ ਕਿੱਡੀ ਵੱਡੀ ਆਪਾਂ ਜਿਹੜਾ ਹੈਗਾ ਕੁਦਰਤੀ ਕਹਿਰ ਦੇ ਵਿੱਚੋਂ ਗੁਜ਼ਰ ਰਹੇ ਹਾਂ, ਤੇ ਇਹ ਤੋਂ ਬਚਾਅ ਲਈ ਜਿਹੜਾ ਜ਼ਰੂਰੀ ਹੈ ਵੀ ਆਪਾਂ ਜਿਹੜੀਆਂ ਸਰਕਾਰ ਦੀਆਂ ਗਾਈਡਲਾਈਨਸ ਨੇ ਉਹਨਾਂ ਵੱਲ ਧਿਆਨ ਦੇਈਏ। ਜੀ ਮਿਹਰਬਾਨੀ ਜੀ ਤੁਹਾਡੀ, ਸ਼ੁਕਰੀਆ। ਤੇ ਪ੍ਰੋਗਰਾਮ ਚੱਲ ਰਿਹਾ ਜੀ ਸ਼ਮਾਦਾਨ, ਤੇ ਆਪਾਂ ਹੁਣ ਇਸ ਵਕਤ ਚੱਲਦੇ ਹਾਂ ਬਰਨਾਲੇ, ਕਿਉਂਕਿ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਕਿਸਾਨਾਂ ਦੇ ਧਰਨੇ ਲਗਾਤਾਰ ਜਾਰੀ ਨੇ। ਬਰਨਾਲਾ ਤੋਂ ਮੇਰੇ ਨਾਲ ਕਮਲਜੀਤ ਸੰਧੂ ਨੇ। ਕਮਲਜੀਤ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਸਰ। ਸੋ 14-15 ਸਤੰਬਰ ਨੂੰ ਜਿਹੜਾ ਹੈ ਕਿਸਾਨਾਂ ਨੇ ਬਹੁਤ ਵੱਡਾ ਪ੍ਰਦਰਸ਼ਨ ਕਰਨ ਦਾ ਫੈਸਲਾ ਲਿਆ ਗਿਆ, ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ? ਜੀ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ, ਜਿਹੜੇ 3 ਖੇਤੀ ਆਰਡੀਨੈਂਸ ਨੇ ਕੇਂਦਰ ਸਰਕਾਰ ਵੱਲੋਂ ਜਾਰੀ ਕੀਤੇ ਗਏ, ਉਹਨਾਂ ਦਾ ਜਦੋਂ ਦਾ ਐਲਾਨ ਹੋਇਆ ਲਗਾਤਾਰ ਜਿਹੜਾ ਪੰਜਾਬ ਦੇ ਕਿਸਾਨਾਂ ਵੱਲੋਂ ਸੜਕਾਂ ਤੇ ਆ ਕੇ ਵਿਰੋਧ ਕੀਤਾ ਜਾ ਰਿਹਾ, ਜਿਹਦੇ ਸਬੰਧ ਦੇ ਵਿੱਚ 7-8 ਜਿਹੜੀਆਂ ਜੁਆਇੰਟ ਕਿਸਾਨ ਜਥੇਬੰਦੀਆਂ ਨੇ, ਜਿਹਦੇ ਵਿੱਚ ਬੀਕੇਯੂ ਦਕੌਂਦਾ ਤੇ ਹੋਰ ਖੇਤ ਮਜ਼ਦੂਰ ਜਥੇਬੰਦੀਆਂ ਨੇ, ਉਹਨਾਂ ਵੱਲੋਂ ਬਰਨਾਲੇ ਦੇ ਉੱਤੇ ਮਾਲਵਾ ਪੱਧਰ ਦੀ ਵੱਡੀ ਜਿਹੜੀ ਲਲਕਾਰ ਰੈਲੀ ਹੈ, ਜਿਹੜੀ ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਬਰਨਾਲਾ ਦੇ ਵਿੱਚ ਦਾਣਾ ਮੰਡੀ ਦੇ ਵਿੱਚ ਇਕੱਠੇ ਹੋਣਗੇ। ਲਲਕਾਰ ਰੈਲੀ ਰੱਖੀ ਗਈ ਹੈ 14 ਸਤੰਬਰ ਨੂੰ, ਜਿਹੜੀਆਂ ਤਿਆਰੀਆਂ ਪਿੰਡਾਂ ਦੇ ਵਿੱਚ ਢੋਲ ਮਾਰਚ ਵਗੈਰਾ ਕਰਕੇ ਕੀਤੀਆਂ ਜਾ ਰਹੀਆਂ ਨੇ, ਲੋਕਾਂ ਨੂੰ ਲਾਮਬੰਦੀ ਕੀਤੀ ਜਾ ਰਹੀ ਹੈ, ਪੋਸਟ ਵੰਡੇ ਜਾ ਰਹੇ ਨੇ ਪਿੰਡਾਂ ਦੇ ਵਿੱਚ ਉਸ ਰੈਲੀ ਦੇ ਵਿੱਚ ਵੱਧ ਤੋਂ ਵੱਧ ਪਹੁੰਚਣ ਲਈ, ਤੇ ਇਹਨਾਂ ਆਰਡੀਨੈਂਸਾਂ ਨੂੰ ਵਾਪਸ ਕਰਾਉਣ ਲਈ ਵੀ ਸਰਕਾਰ ਤੇ ਜਿਹੜਾ ਵੱਧ ਤੋਂ ਵੱਧ ਜਿਹੜਾ ਦਬਾਅ ਬਣਾਇਆ ਜਾ ਸਕੇ। ਤੇ ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਵੀ ਇਹਦੇ ਖਿਲਾਫ਼ ਜਿਹੜਾ ਲਗਾਤਾਰ ਜਿਹੜਾ ਸੰਘਰਸ਼ ਕੀਤਾ ਜਾ ਰਿਹਾ, ਬਿਗਲ ਵੱਜਿਆ ਵਾਗਾ, ਉਹਨਾਂ ਨੇ 15 ਸਤੰਬਰ ਨੂੰ ਪੰਜਾਬ ਭਰ ਦੇ ਜਿੰਨੇ ਨੈਸ਼ਨਲ ਹਾਈਵੇ ਨੇ ਉਹਨਾਂ ਤੇ 2 ਘੰਟਿਆਂ ਲਈ ਜਾਮ ਲਾਉਣਾ ਗਾ, ਉਹਦੀ ਵੀ ਉਹਨਾਂ ਵੱਲੋਂ ਜਿਹੜੀ ਜਥੇਬੰਦੀ ਵੱਲੋਂ ਪੂਰੇ ਪੰਜਾਬ ਪੱਧਰ ਤੇ ਤਿਆਰੀ ਕੀਤੀ ਜਾ ਰਹੀ ਹੈ। 14 ਤੇ 15 ਦਾ ਦਿਨ ਜਿਹੜਾ ਕਿਸਾਨਾਂ ਦੇ ਪ੍ਰਦਰਸ਼ਨਾਂ ਦਾ ਰਹੇਗਾ, ਜਿਹੜੀਆਂ ਵੱਡੀਆਂ ਖ਼ਬਰਾਂ ਨੇ ਪੰਜਾਬ ਦੀਆਂ, 2 14 ਤੇ 15 ਸਤੰਬਰ ਨੂੰ ਇਹਨਾਂ ਆਰਡੀਨੈਂਸਾਂ ਨੂੰ ਲੈ ਕੇ ਰਹਿਣਗੀਆਂ। ਇਹਦੇ ਤੇ ਦੇਖਣਾ ਹੋਊਗਾ ਵੀ ਜਿਹੜਾ ਸਰਕਾਰ ਦਾ ਹਜੇ ਤੱਕ ਜਿਹੜਾ ਕੰਨ ਤੇ ਜਿਹੜੇ ਕਹਿੰਦੇ ਹੁੰਦੇ ਜੂਨੀ ਸਰਕੀ, ਹਜੇ ਤੱਕ ਕੋਈ ਜਿਹੜਾ ਇਹਨੂੰ ਵਾਪਸ ਲੈਣ ਬਾਰੇ ਜਾਂ ਕਿਸੇ ਵਿਰੋਧੀ ਪਾਰਟੀਆਂ ਵੱਲੋਂ ਕੋਈ ਜਿਹੜਾ ਪ੍ਰਦਰਸ਼ਨ ਜ਼ੋਰਦਾਰ ਨਹੀਂ ਹੋਇਆਗਾ, ਇਸ ਕਰਕੇ 14 ਤੇ 15 ਸਤੰਬਰ ਪੰਜਾਬ ਦੀ ਕਿਸਾਨੀ ਨੂੰ ਲੈ ਕੇ ਜਿਹੜਾ ਵੱਡੇ ਜਿਹੜੇ ਐਲਾਨ ਨੇ ਜਿਵੇਂ ਆਰਡੀਨੈਂਸਾਂ ਦੇ ਖਿਲਾਫ਼ ਨੇ ਜਿਹੜੇ, ਉਹ ਕਿਸਾਨ ਕੀ ਜਿਹੜਾ ਸੰਘਰਸ਼ ਲੀਕਦੇ ਆ ਇਹ ਦੇਖਣ ਵਾਲੀ ਗੱਲ ਹੋਊਗੀ। ਅੱਛਾ ਇੱਕ ਜੀ ਦੱਸੋ, ਮੀਂਹ ਕਣੀ ਦੇ ਪਿੱਛੇ ਹੋਰ ਬਰਸਾਤਾਂ ਕਾਰਨ ਲਸਾੜਾ ਡਰੇਨ ਦੀਆਂ ਤੁਸੀਂ ਬਰਸਾਤ ਤੋਂ ਪਹਿਲਾਂ ਦੀਆਂ ਖ਼ਬਰਾਂ ਜਿਹੜੀਆਂ ਉਹ ਕਾਫ਼ੀ ਭੇਜੀਆਂ ਸੀ ਕਿ ਇਸ ਲਸਾੜਾ ਡਰੇਨ ਦੀ ਸਥਿਤੀ ਕਾਫ਼ੀ ਮਾੜੀ ਹੈ, ਇਹਦੀ ਸਫਾਈ ਨਹੀਂ ਹੋਈ, ਹੋਰ ਨਹੀਂ ਹੋਈ, ਕਿਉਂਕਿ ਤੁਹਾਡੇ ਬਰਨਾਲੇ ਜ਼ਿਲ੍ਹੇ ਦੇ ਵਿੱਚੋਂ ਕਾਫ਼ੀ ਡਰੇਨਾਂ ਨਿਕਲਦੀਆਂ ਨੇ, ਹੁਣ ਕੀ ਸਥਿਤੀ ਹੈ ਜੀ? ਜਿਹੜੀ ਲਸਾੜਾ ਡਰੇਨ ਦੀ ਗੱਲ ਕਰੀਏ ਜੀ, ਆਪਾਂ ਲਗਾਤਾਰ ਪਿਛਲੇ 2-3 ਸਾਲਾਂ ਤੋਂ ਜਿਹੜੀ ਇਹਦੀ ਕਵਰੇਜ ਆ ਉਹ ਵੀ ਕਰ ਰਹੇ ਹਾਂ, ਉੱਥੇ ਜਿਹੜਾ ਮੌਕੇ ਦੇ ਮੌਜੂਦਾ ਹਾਲਾਤ ਨੇ ਉਹ ਵੀ ਦੇਖੇ ਨੇ, ਤੇ ਦਰਸ਼ਕਾਂ
ਨਾਲ ਇਹ ਵੀ ਅਸੀਂ ਗੱਲ ਸਾਂਝੀ ਕੀਤੀ ਆ ਅਸੀਂ ਇਸ ਵਾਰ ਵੀ ਜਿਹੜਾ ਮੀਹਾਂ ਤੋਂ ਪਹਿਲਾਂ ਸਿਰਫ ਇੱਕ ਇਸ ਵਾਰ ਬਚਤ ਇਹ ਰਹੀ ਆ ਵੀ ਮੀਹਾਂ ਤੋਂ ਪਹਿਲਾਂ ਵੀ ਅਸੀਂ ਰਿਪੋਰਟ ਨਸ਼ਰ ਕੀਤੀ ਸੀ ਪ੍ਰਸ਼ਾਸਨ ਤੇ ਸਰਕਾਰ ਦੇ ਧਿਆਨ ਦੇ ਵਿੱਚ ਗੱਲ ਲਿਆਂਦੀ ਸੀਗੀ ਪ੍ਰਸ਼ਾਸਨ ਨੇ ਥੋੜੀ ਬਹੁਤੀ ਖਾਨਾ ਪੂਰਤੀ ਵੀ ਕੀਤੀ ਸੀ ਨਰੇਗਾ ਵਾਲੇ ਮਜ਼ਦੂਰ ਲਾ ਕੇ ਜਾਂ ਇੱਕ ਦੋ JCB ਲਾ ਕੇ ਜਿੱਥੇ ਆਬਾਦੀ ਵਾਲਾ ਰਹਿਸ਼ੀ ਏਰੀਆ ਸੀਗਾ ਉੱਥੇ ਸਫਾਈ ਕਰਨ ਦੀ ਕੋਸ਼ਿਸ਼ ਕੀਤੀ ਗਈ ਪਰ ਦੂਜਾ ਜਿਹੜਾ ਮਸਲਾ ਸੀ ਜਿਉਂਦਾ ਤਿਉਂ ਸੀ ਪਰ ਵੱਡੀ ਗੱਲ ਇਹ ਰਹੀ ਵੀ ਜਿਹੜਾ ਬਰਨਾਲਾ ਡਿਸਟ੍ਰਿਕਟ ਦੇ ਵਿੱਚ ਇਸ ਵਾਰ ਮੀਂਹ ਆ ਜਿਹੜਾ ਉਹ ਬਹੁਤ ਘੱਟ ਪਿਆ ਗਾ ਨਾ ਮਾਤਰ ਮੀਂਹ ਪਿਆ ਸਿਰਫ ਇੱਕ ਜਾਂ ਦੋ ਮੀਂਹ ਪਏ ਨੇ ਉਹ ਵੀ ਹਿਸਾਬ ਕਰਦੇ ਮੀਂਹ ਪਏ ਨੇ ਕੋਈ ਭਾਰੀ ਬਾਰਿਸ਼ ਨਹੀਂ ਹੋਈ ਉਹਦਾ ਕਰਕੇ ਜਿਹੜਾ ਫਸਲਾਂ ਦਾ ਜਿਹੜਾ ਬਚਾਅ ਗਾ ਉਹ ਰਿਹਾ ਗਾ ਪਰ ਇੱਕ ਬਰਸਾਤ ਨੇ ਸਾਰਾ ਡਰੇਨ ਦੇ ਵਿੱਚ ਜਿਹੜਾ ਕੋਠੇ ਰਾਮਸਰ ਆਪਾਂ ਪਹਿਲਾਂ ਵੀ ਕਵਰੇਜ ਕੀਤੀ ਸੀ ਤੁਹਾਨੂੰ ਦੱਸਿਆ ਸੀਗਾ ਉੱਥੇ ਸਬਜ਼ੀਆਂ ਵਗੈਰਾ ਦਾ ਨੁਕਸਾਨ ਥੋੜਾ ਬਹੁਤਾ ਹੋਇਆ ਸੀਗਾ ਪਰ ਅਸੀਂ ਮੀਂਹ ਜਿਹੜਾ ਬਰਨਾਲੇ ਜ਼ਿਲ੍ਹੇ ਦੇ ਵਿੱਚ ਪਿਛਲੇ ਸਾਲਾਂ ਦੇ ਮੁਕਾਬਲੇ ਘੱਟ ਪੈਣੇ ਜਿਹੜੇ ਨੁਕਸਾਨ ਹੋਣ ਬਚਾ ਰਹਿ ਗਿਆ ਜੀ ਜੀ ਸੋ ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ ਸ਼ੁਕਰੀਆ ਸੋ ਪ੍ਰੋਗਰਾਮ ਨੂੰ ਇੱਥੇ ਸਮਾਪਤੀ ਵੱਲ ਜਾਂਦੇ ਹਾਂ ਸੋ ਧੰਨਵਾਦ ਜੀ ਫਿਰ ਮਿਲਦੇ ਹਾਂ ਆਪਾਂ ਜੀ ਸ਼ਮਾਦਾਨ।